Bu kadar bakarsan. الله الرحمن الرحيم ناد عليا مظهر العجائب تجده عون اللقاء في النوائب كل هم وغم سينجلي بعلي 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 يا مولاتي يا سيدتي أغيثيني يا رب الحسين بحق الحسين اشف صدر الحسين بظهور الحجة القائم آل محمد اللهم صل على محمد وآل محمد مجالس سجادی قبولیت بانیاں نے مجلس دے وسعت رزق دی خاطر صلوات بلند آواز حاضرین و ناظرین اچ مومنین و مومنات اچ سنی شیعہ بھائیں جتنے بیمار مریض بیٹھے نیک صلوات بیماراں دی صحت یاب پاک آرمی دے نوجواناں دی کامیابی دی خاطر حزب اللہ سید حسن نصر اللہ دی فتح مبین دی خاطر اک صلوات بلند ملک پاکستان دے تحفظ دی خاطر آزاداران امام دی حفاظت دی خاطر بھی صلوات مل کے اللہم صلی اللہ علیہ وسلم آخری دعا اہم دعا ہر مومن دل دی صدا ہر دکھی شیعہ دے دکھ دا مداوا اول و آخر مومنین مومنات مل کے واجباً ایک صلوات امام زمانہ دی آمد و سلام اللہم اعوذ باللہ من الشیطان الرجیم بسم اللہ الرحمن الرحیم ما شاء اللہ لا حول ولا بالله العلي العظيم الحمد لله الذي نور قلوبنا بمصائب الحسين فقد قال الله تعالى في كتابه المجيد بسم الله الرحمن الرحيم إن الدين عند الله الإسلام صلوات احباب اہل بیت حاضرین مجلس اہالیان لوکشانی بزرگان میرے واجب الاحترام میرے سن شیعہ صاحبان مسلمان دا مذہب جدا ہے مسلمان دا دین جدا ہے دین ہر مسلمان دا ایک ہے دین اسلام اللہ نے انسان نو اس جہان تے
अपनी मर्जी नाल जिहड़ा जिंदगी गुजारन दा कानून अता कीते उस कानून इलाहिया दा नाम है दीन इस्लाम। कोशिश में कर रहे हैं दीन इस्लाम मेरा मौजू है, हर रोज़ एक पैगाम है जनाब तक पहुँचा रहे हैं। आज दी मजलिस से पाक दीन इस्लाम का एक अहम कानून कि मुसलमान चाहे सुन्नी है चाहे शिया है, अहले हदीस है चाहे देवबंद है, बरेलवी है चाहे चकड़ालवी है, कलमा रसूलुल्लाह दा पढ़न आला मुसलमान हो के अगर निस्बत दा इनकार करेगा फिर मस्जिद और सैनमा मुसलमान वास्ते बराबर हो जाए। बहुत मेहरबानी जी, दावा है उसकी दलील देना चाहना जी। थोड़ी खामोशी इस बात की गवाह है कि जिन कबूल नहीं किया दलील दे, मैं दलील देना जी। मेहरबानी जी, मेहरबानी। किस तरह मस्जिद और सिनेमा बराबर है अगर निस्बत इनकार करे मुसलमान? मेरा दावा है चाहे सुन्नी है चाहे शी है, तरावी वाला है चाहे मातम वाला है, निस्बत का मुनकर है, मस्जिद और सिनेमा बराबर है जी। मैं दलील देना जनाब जी, रेत सीमेंट सरिया बजरी मस्जिद ते लगी, रेत सीमेंट सरिया बजरी सिनेमे ते लगी। जिस मैसन ने मस्जिद बनाई उस मिस्त्री ने सिनेमा बनाया, जेड़े मजदूर मस्जिद की तामीर च रहे वही मजदूर सिनेमे की तामीर च रहे। जिस भट्टे दी मस्जिद ते लगियां उस भट्टे दी इटा सिनेमे ते लगी। जिन्ना मुसलमान मस्जिद आबाद की बोले नहीं जी, उन्हें ही मुसलमान सिनेमा बात की था। अच्छा जेडे चुप करके रहे हो क्या सिनेमा असी बनाने ते आबाद इंडिया वाले आके कर दे, असी आबाद कर दे जी। हकायक ने जिस तरह मुसलमान डिसिप्लिन नाल मस्जिद च बैठता है कतार च, इसे डिसिप्लिन नाल मुसलमान सिनेमे च बैठता है। एक घर पीर जी एंट्री फ्री है, एक घर टिकट है। जिथे टिकट है उत्थे लंबियां कतारें ने, जिथे फ्री एंट्री उत्थे रश थोड़ा है। चलो एक कदम होर अगे जी, जिथे दुनिया मुकदी है ना जी एंड ऑफ द वर्ल्ड नॉर्वे साइड से, मैं उत्थों तक गया जी। जय जय इमाम हुसैन के जिक्र के हवाले नाल जाती थी औकात नहीं ना जी, मेरे पिंड के बंदे डंकियां ला के गए ने पुत्र बतूल दे मिन वीजे नाल टोरे। इहदा मतलब है मेरे च पावर नहीं, इमाम दे जिक्र च पावर। ना एक सलवार भेजो आले मोहम्मद एनु याद करो, हिम्मत करो जी खुल गया थोड़ा जी। तो एक घर टिकट एक घर फ्री एंट्री, जितों तक मैं जा सकिया मैं वेख्या है मस्जिद मुसलमान दियाँ जुदा जुदा ने पूरी वर्ल्ड उत्ते जी। शिया की मस्जिद हो रही, सुनिया की मस्जिद हो रही, अहले हदीस की मस्जिद हो रही, देवबंद की मस्जिद हो रही, बरेलवी लेकिन पूरी दुनिया से कोई बंदा साबित कर दे शिया का सिनेमा वखरा हो सुनिया का सिनेमा। इहदा मतलब है साडियां मस्जिदां जुदा हैं ने, सिनेमा ते के शिया की मस्जिद ही सुन्नी टुर जाए तो अच्छा नहीं वेखते जी। गल ठीक है उंज फिर वो क्योंकि मुसलमान असी बर्दाश्त भी होनी चाहिए है, अंदरों फीलिंग ठीक नहीं होती। शिया की मस्जिद ही सुन्नी टुर जाता है तो बैठ है तरावी वाला किधर आ गया, सुनिया की मदद शिया टुर जाए पिटन वाला किधर आया भाई, उन आखते नहीं फीलिंग है जी। मेरा चैलेंज है कोई बंदा साबित कर दे सिनेमे च बैठे हाँ सुन्नी शिया को पुछदे तू किधर आए तो शिया सुन्नी को पुछदे तू। लो जी फिर मेरा सवाल है जी, मेरा वतन मेरा घर मेरा इलाका मेरे शुरफा आजाद आत्मी मुहिबान सुन्नी शिया साहबान पढ़े लिखे साहबान से सवाल है जी मेरा। दोवे बिल्डिंगा ने
ਦੁਆ ਦਾ ਮਟੀਰੀਅਲ ਇੱਕੇ, ਦੁਆ ਦਾ ਮਿਸਤਰੀ ਇੱਕੇ, ਦੁਆ ਦੀ ਲੋਕੇਸ਼ਨ ਇੱਕੇ, ਦੁਆ ਦਾ ਰਸ਼ ਇੱਕੇ, ਦੁਆ ਨੂੰ ਆਬਾਦ ਕਰਨ ਵਾਲੇ ਇੱਕ ਨੇ। 73 ਫਿਰਕਾ ਇੱਕ ਘਰ ਜੁੱਤੀਆਂ ਪਾ ਕੇ ਕਿਉਂ ਜਾਂਦੇ ਹੋ, ਇੱਕ ਘਰ ਜੁੱਤੀਆਂ ਲਾ ਕੇ ਕਿਉਂ ਜਾਂਦੇ ਹੋ? ਕਿਉਂ? ਕਿਆ ਮਸਜਿਦ ਦਾ ਮਟੀਰੀਅਲ ਅਰਸ਼ਾਂ ਤੋਂ ਆਇਆ? ਉਹ ਇੱਟ ਉੱਥੇ ਲੱਗੀ ਹੈ ਜਿਹੜੀ ਸੈਨਵੇ 'ਚ ਲੱਗੀ ਹੈ, ਉਸ ਇੱਟ 'ਤੇ ਤੁਸੀਂ ਜੁੱਤੀ ਨਹੀਂ ਰੱਖਦੇ, ਉਸ ਇੱਟ 'ਤੇ ਤੁਸੀਂ ਜੁੱਤੀਆਂ ਸਮੇਤ ਜਾ ਰਹੇ ਹੋ। ਕਿਉਂ ਇੱਕ ਘਰ ਬਾਵਜ਼ੂ ਕਿਉਂ ਜਾਂਦੇ ਹੋ? ਇੱਕ ਘਰ ਬੇਵਜ਼ੂ ਕਿਉਂ ਜਾਂਦੇ ਹੋ? ਇੱਕ ਘਰ ਬਾ ਅਦਬ ਕਿਉਂ ਜਾਂਦੇ ਹੋ? ਇੱਕ ਘਰ ਬੇਅਦਬ ਹੋ ਕੇ ਕਿਉਂ ਜਾਂਦੇ ਹੋ? ਜਾਓ, ਮੇਰਾ ਖੂਨ ਮਾਫ਼ ਉਸ ਬੰਦੇ 'ਤੇ, ਦੂਸਰਾ ਜਵਾਬ ਦੇ ਦੇ, ਮੇਰਾ ਕਤਲ ਮਾਫ਼ ਹੋਏਗਾ। ਇੱਕੋ ਹੀ ਜਵਾਬ ਹੈ ਬਾਬਾ ਜੀ, ਇਮਾਮ ਕਾਬਾ ਤੋਂ ਲੈ ਕੇ ਢੋਕ ਛਾਣੀ ਦੇ ਅਨਪੜ੍ਹ ਚਿੰਗਚੀ ਰਕਸ਼ੇ ਦੇ ਡਰਾਈਵਰ ਤੱਕ 73 ਫਿਰਕਾ ਇੱਕੋ ਹੀ ਜਵਾਬ ਦੇਗਾ। ਬਿਲਡਿੰਗ ਨਾ ਵੇਖ, ਮਟੀਰੀਅਲ ਨਾ ਵੇਖ, ਰਸ਼ ਨਾ ਵੇਖ, ਡਿਸਿਪਲਨ ਨਾ ਵੇਖ, ਨਿਸਬਤ ਵੇਖ। ਮਸਜਿਦ ਦੀ ਨਿਸਬਤ ਰਹਿਮਾਨ ਨਾਲ ਏ, ਸੈਨਮੇ ਦੀ ਨਿਸਬਤ ਸ਼ੈਤਾਨ ਨਾਲ। ਬੋਲੋ ਜੇ ਸਮਝ ਆਈਏ ਤੇ ਹੱਥ ਬੁਲੰਦ ਕਰੋ, ਹੈਦਰੀ। ਮਿਹਰਬਾਨੀ ਜੀ, ਮਿਹਰਬਾਨੀ। ਇਹਦਾ ਮਤਲਬ ਏ ਕਿ ਚੀਜ਼ ਨਹੀਂ ਵੇਖੀ ਦੀ, ਨਿਸਬਤ ਨਿਸਬਤ ਹੀ ਤੇ ਹੈ ਜਿਸ ਇੱਕ ਘਰ ਨੂੰ ਕਾਬਲੇ ਸਜਦਾ ਬਣਾਇਆ, ਇੱਕ ਘਰ ਨੂੰ ਕਾਬਲੇ ਨਫ਼ਰਤ ਬਣਾਇਆ। ਵਰਨਾ ਨਿਸਬਤ ਕੱਢ ਲਓ ਤੇ ਕੋਈ ਫਰਕ ਨਹੀਂ, ਮਸਜਿਦ ਔਰ ਸੈਨਮਾ ਤੇ ਇਕੁਅਲ ਹੈ, ਬਰਾਬਰ ਹੈ। ਮਟੀਰੀਅਲ ਵਾਈਜ਼, ਮੈਸਨ ਵਾਈਜ਼, ਰਸ਼ ਵਾਈਜ਼, ਡਿਸਿਪਲਨ ਵਾਈਜ਼ ਇੱਕ ਜੈਸੇ। ਦੂਸਰੀ ਦਲੀਲ ਦੇਣੀ ਜੀ, ਮੰਡੀ ਬੋਦੀਨ ਬਾਜ਼ਾਰ ਗਿਆ ਮੈਂ ਜਨਾਬ, ਮੈਂ ਕੱਪੜਾ ਖਰੀਦਿਆ ਆਪਣੀ ਚਾਦਰ ਵਾਸਤੇ, ਅਜੇ ਯੂਜ਼ ਨਹੀਂ ਕੀਤਾ, ਇਸਤੇਮਾਲ ਨਹੀਂ ਕੀਤਾ। ਮੈਂ ਸ਼ਾਪਰ ਹੀ ਕੱਪੜਾ ਪਵਾ ਕੇ ਘਰ ਆਇਆ, ਮੇਰੇ ਕਮਰੇ 'ਚ ਅਲਮਾਰੀ ਹੈ, ਤੀਸਰੇ ਖਾਨੇ 'ਚ ਮੇਰੀ ਨਿਗਾਹ ਪਈ ਹੈ ਕੁਰਾਨ ਸ਼ਰੀਫ, ਉੱਤੇ ਗਿਲਾਫ ਕੋਈ ਨਹੀਂ, ਮੇਰੇ ਲਈ ਸੁਨਤ ਭਾਈ। ਉਸੇ ਕੱਪੜੇ ਨੂੰ ਮੈਂ ਦੋ ਟੁਕੜੇ ਕੀਤੇ, ਅੱਧੇ ਦਾ ਗਿਲਾਫ, ਅੱਧੇ ਦੀ ਚਾਦਰ। ਗਿਲਾਫ ਕੁਰਾਨ ਨਾਲ, ਚਾਦਰ ਮੇਰੇ ਨਾਲ। ਰਾਤ ਗੁਜ਼ਰ ਗਈ ਜੀ, ਸੁਬੋ ਅੱਲਾ ਮੈਨੂੰ ਤੋਫੀਕ ਦਿੱਤੀ, ਮਾਲਕ ਹਰ ਮੁਸਲਮਾਨ ਨੂੰ ਨਮਾਜ਼ ਪੜ੍ਹਨ ਦੀ ਤੋਫੀਕ ਦੇ, ਬਿਲਖਸੂਸ ਅਲੀਨ ਵਲੀ ਉੱਲਾ ਪੜ੍ਹਨ ਵਾਲਾ, ਕਦੀ ਬੇਨਮਾਜ਼ ਤੋ ਮਾਲਕ ਨੇ ਤੋਫੀਕ ਦਿੱਤੀ, ਮੈਂ ਨਮਾਜ਼ ਪੜ੍ਹੀ। ਨਮਾਜ਼ ਪੜ੍ਹਨ ਦੇ ਬਾਅਦ ਮੇਰੇ ਜ਼ਿਹਨ 'ਚ ਰੂਹਾਨੀਅਤ, ਮੈਂ ਕਿਹਾ ਯਾਰ ਵਕਤ ਵੀ ਹੈ ਥੋੜ੍ਹਾ ਜਿਹਾ, ਮੈਂ ਕੁਰਾਨ ਪੜ੍ਹਾਂ। ਕੁਰਾਨ ਪੜ੍ਹਨ ਵਾਸਤੇ ਜਨਾਬ ਮੈਂ ਕੁਰਾਨ 'ਚ ਆਇਆ, ਆਪਣੇ ਬਿਸਤਰ 'ਤੇ ਮੈਂ ਬੈਠਾ ਹੀ, ਸਾਹਮਣੇ ਮੈਂ ਸਰਾਣਾ ਰੱਖਿਆ, ਉੱਤੇ ਉਹ ਰਾਤ ਵਾਲੀ ਚਾਦਰ, ਉੱਤੇ ਕੁਰਾਨ ਸ਼ਰੀਫ ਖੋਲ੍ਹ ਕੇ ਰੱਖਿਆ। ਇੱਕ ਰਾਤ ਦੇ ਬਾਅਦ ਦੋਵੇਂ ਕੱਪੜੇ ਫਿਰ ਇਕੱਠੇ ਹੋ ਗਏ, ਕੋਈ ਨਹੀਂ ਬੋਲੇ ਤੁਸੀਂ, ਮੇਰੀ ਚਾਦਰ ਵੀ ਕੁਰਾਨ ਦਾ ਗਿਲਾਫ, ਮੇਰੀ ਚਾਦਰ ਦਾ ਕੱਪੜਾ ਬੋਲਿਆ। ਸੁਣਾਓ ਭਾਈ ਜਾਨ, ਕੀ ਹਾਲ ਏ, ਰਾਤ ਕਿਵੇਂ ਗੁਜ਼ਰੀ ਜੇ, ਸੁਣਾਓ ਖੈਰੀਅਤ ਏ? ਗਿਲਾਫ ਦਾ ਕੱਪੜਾ ਗੁੱਸੇ ਨਾਲ ਬੋਲਿਆ, ਕੌਣ ਏ ਮੈਨ ਆਪਣੇ ਜਿਹਾ ਭਾਈ ਆਖਣ ਵਾਲਾ, ਕੌਣ ਏ ਤੂੰ, ਖਬਰਦਾਰ ਤੂੰ ਹੋਰ ਮੈਂ ਹੋਰ। ਮੇਰੀ ਚਾਦਰ ਦਾ ਕੱਪੜਾ ਬੋਲਿਆ, ਖੈਰ ਹੋਵੇ ਬਈ, ਬੱਲੇ ਬੱਲੇ, ਕੀ ਬਣਿਆ, ਇੱਕ ਜੈਸੇ ਨਹੀਂ? ਉਸ ਕਿਹਾ ਕਿਸ ਤਰ੍ਹਾਂ ਇੱਕ ਜੈਸੇ ਆ? ਉਸ ਕਿਹਾ ਤੇਰੀ ਮੇਰੀ ਜਿਨਸ ਇੱਕੇ, ਕਪਾਸ ਫੁੱਟੀ ਫਸਲ ਇਕਾਈ, ਖੇਤ ਇਕਾਈ, ਚੁਣਨ ਵਾਲੇ ਇਕਾਣ, ਮਿਲ ਇਕਾਈ, ਧਾਗਾ ਇਕਾਈ, ਥਾਨ ਇਕਾਈ, ਦੁਕਾਨਦਾਰ ਇਕਾਈ, ਖਰੀਦਦਾਰ ਇਕਾਈ, ਸ਼ਾਪਰ ਇਕਾਈ, ਦਰਜ਼ੀ ਇਕਾਈ। ਬੋਲੋ ਮੇਰੇ ਨਾਲ, ਜਿਸ ਕੈਂਚੀ ਨਾਲ ਉਸ ਨੇ ਕਤਾ ਕੀਤਾ, ਉਸੇ ਦਰਜ਼ੀ ਨੇ ਮੈਨੂੰ ਵੀ ਸਿਲਾਈ ਕੀਤਾ, ਉਸੇ ਦਰਜ਼ੀ ਤੈਨੂੰ ਸਿਲਾਈ ਕੀਤਾ, ਉਸੇ ਮਸ਼ੀਨ ਥੱਲੋਂ ਤੂੰ ਗੁਜ਼ਰੇ, ਉਸੇ ਮਸ਼ੀਨ ਥੱਲੋਂ ਮੈਂ ਗੁਜ਼ਰੇ। ਗੈਰ ਮਾਸੂਮ ਦਰਜ਼ੀ ਤੈਨੂੰ ਸਿਲਾਈ ਕੀਤਾ, ਗੈਰ ਮਾਸੂਮ ਦਰਜ਼ੀ ਮੈਨੂੰ ਸਿਲਾਈ ਕੀਤਾ, ਗੈਰ ਮਾਸੂਮ ਦੁਕਾਨਦਾਰ ਕੋਲ ਤੂੰ ਆਇਆ, ਗੈਰ ਮਾਸੂਮ ਦੁਕਾਨਦਾਰ ਕੋਲ ਮੈਂ ਆਇਆ, ਇੱਕ ਕਮਰੇ 'ਚ ਰਹੇ। ਰਾਤ ਵੀ ਥੋੜ੍ਹਾ ਜਿਹਾ ਫਰਕ ਹੈ, ਕੋਈ ਇਤਨਾ ਫਰਕ ਨਹੀਂ, ਤੂੰ ਜ਼ਰਾ ਅਲਮਾਰੀ 'ਚ ਗਏ, ਮੈਂ ਇਹਦੇ ਬਿਸਤਰ 'ਤੇ ਰਿਹਾ, ਕੀ ਫਰਕ ਹੈ ਤੇਰੇ ਮੇਰੇ 'ਚ? ਉਸ ਲਈ ਗਿਲਾਫ ਦਾ ਕੱਪੜਾ ਬੋਲਿਆ, ਸਾਖਾ ਮੇਰੀ ਆਪਣੀ ਜਿਨਸ ਨਾ ਵੇਖ, ਮੇਰਾ ਆਪਣਾ ਮਟੀਰੀਅਲ ਨਾ ਵੇਖ, ਮੇਰਾ ਆਪਣਾ ਦਰਜ਼ੀ ਨਾ ਵੇਖ, ਰਾਤ ਵਾਲੀ ਨਿਸਬਤ ਵੇਖ, ਤੇਰੀ ਨਿਸਬਤ ਗੁਨਾਹਗਾਰ ਇਨਸਾਨ ਨਾਲ ਏ, ਮੇਰੀ ਨਿਸਬਤ ਪਾ ਕੁਰਾਨ ਨਾਲ। ਇਹਦਾ ਮਤਲਬ ਏ, ਨਿਸਬਤ ਛੋੜ ਦਿਓਗੇ ਤੇ ਫਿਰ ਮੇਰਾ ਲਿਬਾਸ ਔਰ ਗਿਲਾਫ ਤੇ ਬਰਾਬਰ ਹੋ ਗਿਆ ਨਾਜ਼ਬਿਲਾ। ਗਿਲਾਫ ਨੂੰ ਬੋਸਾ, ਮੇਰੀ ਚਾਦਰ ਨੂੰ ਕਿਉਂ ਨਹੀਂ ਬੋਸਾ ਜੀ? ਕਿਉਂ? ਗਿਲਾਫ ਕੁਰਾਨ ਨਾਲ ਅਰਸ਼ਾਂ ਤੋਂ ਨਾਜ਼ਲ ਹੋਇਆ, ਮੰਡੀ ਬੋਦੀਨ ਬਾਜ਼ਾਰ 'ਚ ਆਇਆ, 73 ਫਿਰਕਾ ਉਹਨੂੰ ਚੁੰਮਦੇ, ਇਹਨੂੰ ਕਿਉਂ ਨਹੀਂ ਚੁੰਮਦੇ?
ਉਸੇ ਥਾਂ ਦਾ ਉਹ ਟੁਕੜਾ, ਉਸੇ ਥਾਂ ਦਾ ਇਹ ਟੁਕੜਾ, ਉਹਦਾ ਬੋਸਾ ਹੈ ਇਹਦਾ ਕਿਉਂ ਨਹੀਂ? ਉਹਨੂੰ ਚੁੰਮਦੇ ਹੋ ਇਹਨੂੰ ਵੀ ਚੁੰਮੋ ਨਾ, ਉਹਦਾ ਬੋਸਾ ਇਬਾਦਤ ਹੈ ਇਹਦਾ ਬੋਸਾ ਬਿਦਤ ਕਿਉਂ? ਉਹਨਾਂ ਕਿਹਾ ਆਖਿਆ ਨਾ ਚੀਜ਼ ਨਹੀਂ ਵੇਖੀ ਦੀ, ਨਿਸਬਤ ਵੇਖੀ ਦੀ। ਇਹਦਾ ਮਤਲਬ ਹੈ ਇੱਕ ਚੀਜ਼ ਨੂੰ ਜ਼ਮੀਨ ਆਸਮਾਨ ਜਿਤਨਾ ਫਰਕ ਬਣਾਉਣ ਵਾਲੀ ਨਿਸਬਤ ਹੈ, ਨਿਸਬਤ ਹੀ ਤਾਂ ਹੈ ਜਿਸ ਇੱਕ ਨੂੰ ਆਸਮਾਨ ਤੇ ਲੈ ਗਈ ਇੱਕ ਨੂੰ ਜ਼ਮੀਨ ਤੇ ਛੋੜ ਗਈ। ਚੀਜ਼ ਨਹੀਂ ਵੇਖੀ ਦੀ, ਨਿਸਬਤ ਵੇਖੀ ਦੀ। ਫਿਰ ਇੱਕ ਮਿਹਰਬਾਨੀ ਕਰਨਾ ਬਈ, ਦੀਨ ਇਸਲਾਮ ਦਾ ਮੈਂ ਕਾਨੂੰਨ ਪੜ੍ਹ ਰਿਹਾ, ਗਲਤ ਹੈ ਰੋਕ ਦਿਓ ਟੋਕ ਦਿਓ, ਖੜੇ ਹੋ ਜਾਓ ਸ਼ਾਖ, ਜ਼ਿਆਦੀ ਕਰ ਰਿਹਾ ਤੂੰ, ਗਲਤ ਕਰ ਰਿਹਾ ਤੂੰ, ਅਗਰ ਗੱਲ ਮੇਰੀ ਮਾਕੂਲਾਤ ਐਨ ਤੇਰੀ ਅਕਲ ਨੂੰ ਅਪੀਲ ਕਰ ਰਹੀ ਤੇ ਫਿਰ ਜਵਾਬ ਦੇਗਾ ਮੇਰਾ ਤੂੰ। ਤੂੰ ਮੰਡੀ ਬਾਉਦੀਨ ਬਾਜ਼ਾਰ ਚੋਂ ਗੈਰ ਮਾਸੂਮ ਦੁਕਾਨਦਾਰ ਕੋਲੋਂ ਕੱਪੜਾ ਖਰੀਦ ਕੇ ਖਿਲਾਫ ਕੁਰਾਨ ਦਾ ਬਣਾ ਕੇ ਚੁੰਮਣਾ ਇਬਾਦਤ ਹੈ, ਅਸੀਂ ਅਲਮੇ ਅੱਬਾਸ ਨੂੰ ਬੋਸਾ ਦਿੰਦੇ ਹਾਂ, ਬਿਦਤ ਹੈ, ਹਰਾਮ ਹੈ ਗੁਨਾਹ। ਬੋਲੋ ਜੀ, ਸਾਨੂੰ ਆਉਣਾ ਜੀ, ਵੇਖੋ ਜੀ ਬਾਂਸ ਦੀ ਸੋਟੀ ਤੇ ਦੋ ਗਜ਼ ਦਾ ਕੱਪੜਾ ਵੇਖੋ ਜੀ, ਬਿਦਤ ਸ਼ੁਰੂ ਹੈ ਜੀ। ਬਾਂਸ ਔਰ ਸੋਟੀ ਨਾ ਵੇਖ, ਨਿਸਬਤ ਵੇਖ, ਚੀਜ਼ ਨਹੀਂ ਵੇਖੀ ਦੀ, ਨਿਸਬਤ ਵੇਖੀ ਦੀ। ਨਿਸਬਤ ਹੀ ਕੈਸੀ ਚੀਜ਼ ਹੈ ਜਿਹੜੀ ਜ਼ਮੀਨ ਆਸਮਾਨ ਦਾ ਫਰਕ ਪੈਦਾ ਕਰਦੀ। ਅੱਛਾ, ਅਗਰ ਨਿਸਬਤ ਦਾ ਇਤਰਾਮ ਨਹੀਂ ਤਾਂ ਫਿਰ ਮੇਰਾ ਇੱਕ ਹੋਰ ਸਵਾਲ ਹੈ ਜੀ। ਇੱਥੇ ਤਾਂ ਅਸੀਂ ਸੁਣਨੀ ਆ ਸ਼ੀਆਂ ਵਹਾਬੀਆਂ ਦੇ ਬੰਦੀਆਂ, ਡਿਜ਼ਾਇਨ ਇੱਕ ਨਹੀਂ, ਦਾੜੀਆਂ ਦੇ ਸਹਿਜ ਇੱਕ ਨਹੀਂ, ਲਿਬਾਸ ਇੱਕ ਨਹੀਂ, ਕਲਮਾ ਇੱਕ ਨਹੀਂ, ਅਜ਼ਾਨ ਇੱਕ ਨਹੀਂ, ਰੋਜ਼ਾ ਰੱਖਣ ਦਾ ਵਕਤ ਇੱਕ ਨਹੀਂ, ਖੋਲ੍ਹਣ ਦਾ ਇੱਕ ਟਾਈਮ ਨਹੀਂ। ਇੱਥੇ ਤਾਂ ਅਸੀਂ ਸੁਣਨੀ ਸ਼ੀਆ ਸ਼ਰੀਕਾ ਬਣਿਆ, ਇਹ 73 ਫਿਰਕਾ ਮੱਕੇ ਹਜ ਤੇ ਜਾਣ ਲੱਗਿਆਂ ਕਿਹੜੇ ਏਅਰਪੋਰਟ ਤੇ ਬਹਿ ਕੇ ਸਲਾਹ ਕਰਦੇ ਹੋ ਲੈ ਬਈ ਛੱਡੋ ਪਾਕਿਸਤਾਨ ਦੀਆਂ, ਪਾਕਿਸਤਾਨ ਹੀ, ਉੱਥੇ ਜਾ ਕੇ ਤਰੋਂ ਨੂੰ ਮਾਰਨਾ, ਇੱਕ ਨੂੰ ਚੁੰਮਣਾ। ਭਾਈ ਮਾਹੌਲ ਐਸਾ, ਕੋਈ ਗਲਤ ਪਾਸੇ ਇਸ਼ਾਰਾ ਨਾ ਲੈ ਜਾਣਾ, ਮੈਂ ਪੱਥਰਾਂ ਦੀ ਗੱਲ ਕਰ। ਚਾਰ ਪੱਥਰ ਨੇ, ਚਾਰੇ ਮੱਕੇ ਚ ਨੇ, ਚਾਰੇ ਹਜ ਦਾ ਹਿੱਸਾ ਨੇ, ਚਾਰੇ ਅੱਲਾ ਦੀ ਮਖਲੂਕ ਨੇ, ਇੱਕ ਵੀ ਪੱਥਰ ਕੱਢੋ ਹਜ ਬਾਤਲ ਹੈ। 73 ਫਿਰਕਾ ਤਰੋਂ ਨੂੰ ਮਾਰਦੇ ਕਿਉਂ, ਇੱਕ ਨੂੰ ਚੁੰਮਦੇ ਕਿਉਂ? ਪੱਥਰ ਸਮਝ ਕੇ ਮਾਰਿਆ, ਚੋਂ ਨੂੰ ਮਾਰੋ, ਪੱਥਰ ਸਮਝ ਕੇ ਚੁੰਮਿਆ, ਚੋਂ ਨੂੰ ਚੁੰਮੋ। ਉੱਥੇ ਤੇ ਰੰਗਤ ਵੀ ਨਹੀਂ ਵੇਖੀ, ਉੱਥੇ ਤੇ ਕਦ ਵੀ ਨਹੀਂ ਜੇ ਵੇਖਿਆ। ਹਾਲਾਂਕਿ ਮੌਲੀ ਸਾਹਿਬ ਤੇ ਦੱਸਦੇ ਨੇ ਸਿਵਾਏ ਕੁਰਾਨ ਦੇ ਬੋਸਾ ਬਿਦਤ ਹਰਾਮ, ਤੇ ਉੱਥੇ ਮੌਲਵੀ ਵੇਖੇ ਨੇ ਮੈਂ ਪੱਥਰ ਨੂੰ ਚੁੰਮਦੇ ਤੋਂ ਵੀ ਕਾਲੇ ਨੂੰ ਚੁੰਮਦੇ, ਅਸਵਦ ਇਸਮੇ ਤਫਸੀਲ ਲਸੀ ਗਏ, ਕਾਲਿਆਂ ਵਿੱਚੋਂ ਚੋਖਾ ਕਾਲਾ, ਯਾਨੀ ਜਿਹਨੂੰ ਅਸੀਂ ਪੰਜਾਬੀ ਚ ਕਾਲਾ ਕਲਵੱਟਾ ਆਖਣਾ, ਯਾਨੀ ਜਿਹੜਾ ਕਾਲਿਆਂ ਵਿੱਚੋਂ, ਹਾਲਾਂਕਿ ਸਾਡੇ ਏਸ਼ੀਆ ਦਾ ਮਿਜ਼ਾਜ ਅਸੀਂ ਕਾਲਿਆਂ ਤੋਂ ਤੇ ਨਫ਼ਰਤ ਕਰਨੇ ਹਾਂ ਯਾਰ, ਕਿਸੇ ਗੋਰੇ ਚਿੱਟੇ ਨੂੰ ਚੁੰਮੋ ਕਾਲੇ ਨੂੰ ਚੁੰਮਦੇ ਹੋ। ਵੈਸੇ ਵੀ ਦੀਨ ਇਸਲਾਮੀ ਪੱਥਰ ਦਾ ਬੋਸਾ ਤੇ ਬੁੱਤ ਪ੍ਰਸਤੀ ਹੈ, 73 ਫਿਰਕਾ ਉਸ ਨੂੰ ਚੁੰਮਦਾ ਹੈ, ਤਰੋਂ ਨੂੰ ਮਾਰਦਾ ਹੈ, ਸ਼ੀਆ ਵੀ ਤਰੋਂ ਨੂੰ ਮਾਰ ਰਿਹਾ ਹੈ, ਸੁੰਨੀ ਵੀ ਤਰੋਂ ਨੂੰ ਮਾਰ ਰਿਹਾ ਹੈ, ਜਮਰਾਤ ਨੂੰ, ਜਿਹੜਾ ਸਿਵਾਏ ਕੁਰਾਨ ਦੇ ਬੋਸਾ ਜਾਇਜ਼ ਨਹੀਂ ਸਮਝਦਾ ਉਹ ਵੀ ਕਾਲੇ ਨੂੰ ਚੁੰਮ ਰਿਹਾ। ਕਿਉਂ? ਵਾਹ, ਪੱਥਰ ਸਮੇਂ ਕੀ ਮਾਰਿਆ ਜੇ ਚੋਣ ਮਾਰੋ, ਪੱਥਰ ਸਮੇਂ ਕੀ ਚੁੰਮੇ ਜੇ ਚੋਣ ਚੁੰਮੋ। ਉਹਨਾਂ ਆਖਿਆ ਨਾ ਨਾ ਨਾ, ਪੱਥਰ ਨਾ ਵੇਖ, ਨਿਸਬਤ ਵੇਖ, ਤਰੋਂ ਦੀ ਨਿਸਬਤ ਸ਼ੈਤਾਨ ਨਾਲ ਲੈ, ਇੱਕ ਦੀ ਨਿਸਬਤ ਰਹਿਮਾਨ ਨਾਲ, ਜਮਰਾਤ ਦੀ ਨਿਸਬਤ ਸ਼ੈਤਾਨ ਨਾਲ ਲੈ, ਹਜਰੇ ਅਸਵਦ ਦੀ ਨਿਸਬਤ। ਹੋਏ ਹੋਏ ਹੋਏ, ਅਲਾਮਾ ਸ਼ਿਬਲੀ ਨੁਮਾਨੀ, ਦੋ ਕਿਤਾਬਾਂ ਆਪਣੀ ਜ਼ਿੰਦਗੀ 'ਚ ਲਿਖੀਆਂ, ਦੋ ਹਸਤੀਆਂ ਨਾਲ ਉਹਨਾਂ ਪਿਆਰ ਕੀਤਾ, ਇੱਕ ਅਲ ਫਾਰੂਕ, ਇੱਕ ਸੀਰਤ ਉਲ ਨਬੀ, ਇੱਕ ਨਬੀ ਪਾਕ ਨਾਲ ਉਹਨਾਂ ਨੂੰ ਇਸ਼ਕ ਆਈ, ਇੱਕ ਖਲੀਫਾ ਸਾਹਿਬ ਨਾਲ ਉਹਨਾਂ ਨੂੰ ਇਸ਼ਕ ਆਈ, ਦੋ ਹਸਤੀਆਂ ਦੇ ਨਾਂ ਦੋ ਬੁੱਕਾਂ ਨੇ ਲਿਖ ਦਿੱਤੀ। ਮੈਂ ਅਲ ਫਾਰੂਕ ਹੀ ਚੁੱਪ ਪੜ੍ਹਨਾ ਪਿਆ, ਲਿਖਦੇ ਨੇ ਕਿ ਖਲੀਫਾ ਦੁਵਮ ਗਏ ਨੇ ਹਜ ਬੈਤੁੱਲਾ ਤੇ, ਰਸ਼ ਬੜਾ, ਰਸਤਾ ਕੋਈ ਨਹੀਂ ਮਿਲ ਰਿਹਾ, ਕਿਸੇ ਬੰਦੇ ਦੀ ਨਿਗਾਹ ਪਈ, ਉਹ ਸ਼ਰਮ ਕਰੋ, ਉਹ ਕਲਮਾ ਪੜ੍ਹਨ ਆ ਲਿਓ, ਉਹ ਖਲੀਫਾ ਸਾਹਿਬ ਆਏ ਨੇ, ਰਾਹ ਦਿਓ, ਪਿੱਛੇ ਹਟੋ, ਉਹਨਾਂ ਨੂੰ ਬੋਸਾ ਦੇ ਦਿਓ। ਐ ਫਰਕ ਹੀ ਮਾਸੂਮ ਤੇ ਗੈਰੇ ਮਾਸੂਮ, ਆਏ ਹਾਏ ਹਾਏ, ਮਾਸੂਮ ਗਏ ਤੇ ਖੁਦ ਰਸਤਾ ਮਿਲੇ, ਉਹਨਾਂ ਕੇ ਰਸਤਾ ਦਿਓ, ਖਲੀਫਾ ਸਾਹਿਬ ਆਏ ਨੇ, ਖਲੀਫਾ ਸਾਹਿਬ
ਹਟ ਕੇ ਉਹ ਰਸਤਾ ਬਣ ਗਿਆ ਹੈ, ਗਲੀ ਬਣ ਗਈ, ਅੱਧੇ ਹਾਜੀ ਇਸ ਪਾਸੇ ਅੱਧੇ ਅੱਧੇ। ਖਲੀਫਾ ਸਾਹਿਬ ਤੁਰਦੇ ਤੁਰਦੇ ਹਜ਼ਰ ਅਸਦ ਦੇ ਸਾਹਮਣੇ ਖਲੋ ਕੇ ਬੋਸਾ ਦੇਣ ਤੋਂ ਪਹਿਲੇ ਇੱਕ ਗੱਲ ਕੀਤੀ ਹੈ, ਸ਼ਿਬਲੀ ਨੋਟ ਕੀਤੀ, ਮੈਂ ਕੋਟ ਕਰ ਰਿਹਾ ਕੀ ਫਰਮਾਉਂਦੇ ਨੇ ਜੀ, ਐ ਹਜ਼ਰ ਅਸਦ ਐ ਕਾਲਾ ਪੱਥਰ ਕੀ ਹੈ ਤੂੰ, ਨਾ ਨਫ਼ਾ ਦੇਣ ਜੋ, ਨਾ ਨੁਕਸਾਨ ਦੇਣ ਜੋ, ਮੈਂ ਖਲੀਫਾ ਹੋ ਕੇ ਤੇਰੀ ਇੱਜ਼ਤ ਕਰ ਰਿਹਾ, ਤੇਰਾ ਬੋਸਾ ਲੈ ਰਿਹਾ, ਸਿਰਫ ਇਸ ਵਾਸਤੇ ਕਿ ਮੇਰੇ ਨਬੀ ਪਾਕ ਤੇ ਚੁੰਮਿਆ, ਵਰਨਾ ਤੇਰੀ ਕੀ ਔਕਾਤ ਕੀ। ਮਜਲਸ ਦਿਲ ਦੁਕਾਨ ਦਾ ਨਾਂ ਨਹੀਂ, ਹੱਕ ਪਹੁੰਚਾਉਣ ਦਾ ਨਾਂ ਹੈ। ਆ ਨਬੀ ਦਾ ਕਲਮਾ ਪੜ੍ਹ ਕੇ ਨਿਆਂ ਕਰਕੇ ਉੱਠੀ ਕਬਰ ਤਨਹਾਈ ਦਾ ਨਾਂ ਹੀ, ਜਿਸ ਕਾਲੇ ਪੱਥਰ ਨੂੰ ਮੁਸਤਫਾ ਜ਼ਿੰਦਗੀ ਚ ਇੱਕ ਬੋਸਾ ਦਿੰਦਾ, 73 ਫਿਰਕਾ ਚੁੰਮਦੇ ਫਿਰਦੇ ਉੱਤੇ, ਜਿਹਨੂੰ ਮੋਢਿਆਂ ਤੇ ਚਾਲ ਕਿਆ ਲੈ ਰਿਹਾ ਉਸ ਐਨ ਕਿਆ, ਉਸਦੀ ਇੱਜ਼ਤ ਉਸਦਾ ਜ਼ਿਕਰ ਬਿੱਦਤ ਹੈ। ਮੈਂ ਸਦਕੇ ਆ ਹਜ਼ਰ ਅਸਵਦ ਨੂੰ ਕਿਉਂ ਬੋਸੇ ਨੇ, ਆਮਿਨਾ ਦੇ ਲਾਲ ਉਸਨੂੰ ਚੁੰਮਿਆ, ਜਿਸ ਪੱਥਰ ਨੂੰ ਰਸੂਲ ਚੁੰਮਿਆ ਉਸਨੂੰ 73 ਫਿਰਕਾ ਚੁੰਮਦਾ ਹੈ, ਤੇ ਜਿਹਨੂੰ ਦਿਨ ਚ ਕਈ ਵਾਰੀ ਹੁਸੈਨ ਨੂੰ ਬੋਸੇ ਦਿੰਦਾ ਹੈ। ਨਿਸਬਤ ਛੋੜ ਦਿਓਗੇ ਫਿਰ ਮਸਜਿਦ ਔਰ ਸੈਨਮਾ ਬਰਾਬਰ, ਨਿਸਬਤ ਛੋੜ ਦਿਓਗੇ ਗਿਲਾਫ ਔਰ ਮੇਰਾ ਲਿਬਾਸ ਬਰਾਬਰ, ਨਿਸਬਤ ਛੋੜ ਦਿਓਗੇ ਜਮਰਾਤ ਔਰ ਹਜ਼ਰ ਅਸਵਦ ਬਰਾਬਰ ਹੋ ਜਾਣਗੇ। ਨਿਸਬਤ ਵੇਖੀ ਦੀ ਹੈ, ਚੀਜ਼ ਨਹੀਂ ਵੇਖੀ ਦੀ। ਮੇਰੇ ਸੁਣੀ ਲੜਕੇ ਦੋਸਤ ਨੇ ਮੇਰੇ ਨਾਲ ਪੜ੍ਹਦੇ ਰਹੇ ਨੇ, ਉਹਨਾਂ ਆਖਿਆ ਕੋਈ ਨਬੀ ਪਾਕ ਦੀ ਜ਼ਿੰਦਗੀ ਵਿੱਚੋਂ ਮਿਸਾਲ ਵਿਖਾ, ਜੇ ਸੁਨਤ ਰਸੂਲ ਹੈ ਨਬੀ ਪਾਕ, ਜੇ ਨਿਸਬਤ ਦੱਸੀਏ ਤਾਂ ਫਿਰ ਅਸੀਂ ਕਾਇਲ ਹਾਂ, ਅਤੇ ਤੇਰੇ ਆਖੇ ਲੱਗ ਕੇ ਤਾਂ ਅਸੀਂ ਨਹੀਂ ਨਿਸਬਤ ਦੀ ਇੱਜ਼ਤ ਕਰਦੇ। ਸ਼ੀਆ ਤੇ ਪੜ ਜਾਓਗੇ, ਸੁਨੀ ਭਾਈ ਇਹਨਾਂ ਨੂੰ ਨਾਲ ਮਿਲਾਵਾਂਗੇ ਜੀ, ਇੱਕ ਇਸ਼ਾਰਾ ਕਰਨ ਲੱਗਾ ਜੀ, ਆਮਿਨਾ ਦੇ ਲਾਲ ਨਿਸਬਤ ਦੱਸੀਏ ਕਿਉਂ ਨਹੀਂ ਦੱਸੀ, ਤ੍ਰੈ ਸ਼ਬਾਨ ਆਈ, ਸ਼ਹਿਰ ਮਦੀਨ ਆਈ, ਹੁਸੈਨ ਪੰਗੂੜੇ ਚ ਆਈ, ਫੁਤਰਤ ਫਰਿਸ਼ਤਾ ਆਈ, ਹਾਏ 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 ਬੋਲੋ ਮੇਰੇ ਨਾਲ ਕੀ ਫਰਮਾਇਆ ਨੇ, ਜਿਬਰੀਲ ਕੌਣ ਆਉਂਦੇ ਜੀ, ਫੁਤਰਤ ਫਰਿਸ਼ਤੇ ਬਾਦਸ਼ਾਹ, ਸਜ਼ਾ ਯਾਫਤੇ ਤੌਹੀਦ, ਮਾਫੀ ਚਾਹੁੰਦਾ। ਅੱਜ ਵੀ ਤੁਸੀਂ ਜਨਾਬ ਢੋਕ ਛਾਣੀ ਵਾਲੇ ਗੁਜਰਾਤ ਜਾ ਕੇ ਐਫ ਆਈ ਆਰ ਕਟਾਓ ਤੇ ਨਹੀਂ ਕੱਟੀ ਹੋਏਗੀ ਜੀ, ਕਿਉਂ ਨਾ ਹੋਣਾ, ਕਿੱਥੋਂ ਆਏ ਢੋਕ ਛਾਣੀ ਤੋਂ, ਤੇ ਮੰਡੀ ਜਾ ਕੇ, ਸਾਡੀ ਹੱਦ ਹੀ ਨਹੀਂ, ਸਾਡੇ ਥਾਣੇ ਦੀ ਹਦੂਦ ਹੀ ਨਹੀਂ। ਆ ਮੈਂ ਤਿੰਨ ਦੱਸਾਂ ਬਤੂਲ ਦੇ ਪੁੱਤਰ ਦੀ ਹੱਦ ਕਿਤਨੀ, ਜਿਹੜਾ ਫਰਸ਼ਾਂ ਤੇ ਬਹਿ ਕੇ ਅਰਸ਼ਾਂ ਦੇ ਫੈਸਲੇ ਕਰ, ਜਬਰੀਲ ਕਿਉਂ ਆਉਂਦਾ ਜੀ, ਇਹ ਸਰਕਾਰ ਅੱਜ ਰਹਿਮਤ ਤੇ ਬਖਸ਼ਿਸ਼ ਦਾ ਸਮੁੰਦਰ ਠਾਠਾ ਪੈ ਮਾਰਦਾ, ਅੱਜ ਹੁਸੈਨ ਦਾ ਜ਼ਹੂਰ ਦਾ ਦਿਨ, ਅੱਜ ਤੇ ਜਹੰਨਮ ਦੀ ਵੀ ਅੱਗ ਬੁਝਾ ਦਿੱਤੀ ਗਈ। ਬਾਦਸ਼ਾਹ ਮਾਫੀ ਚਾਹੁੰਦਾ, ਮਾਫ਼ ਕਰ ਦਿਓ, ਪਰ ਉਬਾਲ ਚਾਹੁੰਦਾ, ਫਰਮਾਉਂਦੇ ਠੀਕ ਹੈ, ਇਹ ਮੇਰੇ ਹੁਸੈਨ ਦੇ ਪੰਘੂੜੇ ਨਾਲ ਮਸ ਕਰ ਯਾਰ ਰਸੂਲ ਅੱਲਾਹ, ਇੱਜ਼ਤ ਹੁਸੈਨ ਦੀ ਦੱਸਣੀ ਆਪਣੇ ਨਵਾਸੇ ਦੀ, ਅਤੇ ਹੁਸੈਨ ਦੇ ਬਦਲ ਨਾਲ ਮਾਸ ਕਰਾਓ, ਪਤਾ ਲੱਗੇ ਹੁਸੈਨ ਵਿੱਚ ਇਤਨੀ ਪਾਵਰ ਹੈ। ਫਰਿਸ਼ਤੇ ਨੇ ਸ਼ਿਫਾ ਮਿਲੀ, ਫਰਮਾਇਆ ਮੈਂ ਨਿਸਬਤ ਦੱਸਣਾ ਚਾਹੁੰਦਾ, ਦੁਨੀਆਂ ਨੂੰ ਪਤਾ ਲੱਗੇ ਜਿਹੜੀ ਲੱਕੜ ਵੀ ਹੁਸੈਨ ਨਾਲ ਮਨਸੂਬ ਹੋ ਜਾਏ ਉਹਦੇ ਵਿੱਚ ਵੀ ਸ਼ਿਫਾ, ਨਿਸਬਤ ਨਹੀਂ ਤਾਂ ਕੀ ਹੈ, ਚੀਜ਼ ਨਹੀਂ ਵੇਖੀ ਦੀ, ਨਿਸਬਤ ਵੇਖੀ, ਨਿਸਬਤ ਦਾ ਇਹਤਰਾਮ ਹੈ। ਨਿਸਬਤ ਛੋੜ ਦਿਓਗੇ ਦੀਨ ਇਸਲਾਮ ਤਬਾਹ ਬਰਬਾਦ। ਅਯਾਮੇ ਅਜ਼ਾਰ ਸ਼ੁਰੂ ਹੋ ਚੁੱਕੇ ਨੇ, ਸਾਡੇ ਜਲੂਸ ਮਾਤਮ ਸ਼ੁਰੂ ਹੋ ਜਾਣਗੇ, 10 ਮੁਹਰਮ ਫਿਰ ਜ਼ੁਲਜਨਾਹ ਵੀ ਨਿਕਲੇਗੀ, ਬੰਦੇ ਫਿਰ ਤਰ੍ਹਾਂ ਤਰ੍ਹਾਂ ਦੇ ਇਤਰਾਜ਼ ਕਰਦੇ ਨੇ, ਜੋ ਪਾਗਲ ਨੇ ਜੀ, ਉਹ ਘੋੜਾ ਕੱਢਦੇ ਨੇ ਯਾਰ, ਬੜੇ ਬੇਵਕੂਫ਼ ਨੇ, ਕੀਤੀ ਕਤਰੀ ਖੂਹ ਪਾ ਦਿੰਦੇ ਨੇ, ਇੱਥੋਂ ਪਤਾ ਨਹੀਂ ਮੌਜੀ ਵਾਲੇ ਦੇ ਘੋੜਾ ਆਉਂਦੇ ਆਲੇ ਮੰਡੀਓਂ ਆਉਂਦੇ ਹੋਏ। ਅਸਲ ਹੋਵੇ ਤਾਂ ਅਸੀਂ ਕੋਈ ਮੁਨਕਰ ਹਾਂ, ਨਕਲ ਦੀ ਇੱਜ਼ਤ ਨਹੀਂ ਹੁੰਦੀ ਸਾਡੇ ਕੋਲੋਂ, ਲਿਆਵਣ ਕਰ ਬਲਾਲ ਅਸਲ ਲਿਆਵਣ। ਮੇਰੇ ਭਾਈ ਖੁਦਾ ਵਾਸਤੇ, ਅਸੀਂ ਸੁਣੀ ਸ਼ੀਆ ਭਾਈਆਂ ਯਾਰ, ਅਗਰ ਅਸੀਂ ਰੋਂਗ ਹਾਂ ਤੇ ਸਾਨੂੰ ਸਮਝਾ ਲਓ ਨਾ, ਅਸੀਂ ਗਲਤ ਹਾਂ ਤੇ ਸਾਨੂੰ ਸਮਝਾਓ, ਸਾਨੂੰ ਠੀਕ ਕਰ ਲਓ, ਅਸੀਂ ਠੀਕ ਹਾਂ ਤੇ ਸਾਨੂੰ ਕਬੂਲ ਕਰ ਲਓ। ਬਾਜ਼ੂ ਖਰਾਬ ਹੋਵੇ ਤੁਹਾਨੂੰ ਕਟਾਈ ਦਾ ਨਹੀਂ, ਅਸੀਂ ਸੁਣੀ ਸ਼ੀਆ ਮੁਲਕ ਪਾਕਿਸਤਾਨ ਦੇ ਦੋ ਮਜ਼ਬੂਤ ਬਾਜ਼ੂ ਹਾਂ, ਇਤਫਾਕ ਦੀ ਜ਼ਰੂਰਤ, ਇਤਿਹਾਦ ਦੀ ਜ਼ਰੂਰਤ। ਦੀਨ ਇਸਲਾਮ ਵਿੱਚ ਕੁਛ ਤੋਂ ਖੂਨ ਮਸਲੇ ਦਾ ਹੱਲ ਨਹੀਂ, ਅਫਹਾਮੋ ਤਫਹੀਮ, ਜਾਂ ਮੰਨ ਲਓ ਜਾਂ ਮਨਾ ਲਓ। ਅਗਰ ਘੋੜਾ ਬਿੱਦਤ ਹੈ ਤਾਂ ਅਸੀਂ ਛੋੜ ਦਿੰਦੇ ਹਾਂ ਯਾਰ, ਸਾਨੂੰ ਗਲੇ ਨਾਲ ਲਾ ਲਓ, ਸਾਨੂੰ ਸਮਝਾ ਲਓ।
اسی عبادت نہیں کرنا چاہتے جس عبادت میں سنی بھائی تیرا سکون خراب ہو گیا. نہیں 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 قطعی طور پہ تین ڈسٹرب کر کے اسی سجدہ نہیں کریں گے. لیکن سارے قریب آؤ یار, اسی سمجھنا چاہتے ہیں تیرے کو, تیرے کو اچھے دلائل نے دے دے اسی سمجھ جانے. اسی گھوڑے دی عزت نہیں کی تھی, اسی تے نسبت دی عزت کی تھی. تو جانور ویکھے گھوڑا ویکھے جی موجی والے آدھے ہیں جی منڈیوں آدھے ہیں جی, یار منڈی موجی والا چھوڑ نسبت ویکھنا کدے نال. تو منڈیوں خلاف لیا کے چومے, اسی تے نہیں آخیا منڈیوں آدھا ہی, اسی تیرے کپڑے نے عزت احترام کیتا ہے یار قرآن نال منسوب ہو. تے جڑا گھوڑا نواسا ہے رسول اللہ منسوب ہے, اسی ہر گھوڑے دی عزت نہیں کیتی. جی شیعہ گھوڑیاں دے پجاری ہوندے تے ٹانگیاں والے نوں روک روک کے سی سلام کر بولو تے صحیح یار. کیا اسی ہر جانور دی عزت, اسی جانور دے پجاری نہیں یار, اسی تے اس دی عزت کیتی ہے جدی نسبت نواسا رسول دے گھوڑے نال. جدو تے ناد علی لکھے ہیں چادر تے آیات قرآنی لکھیاں نے اتنے پی ہے سرخ اس دیاں علامتاں نے, وہ مخصوص شکل نال پھر ذکر مظلوم کربلا چ برامن ہوندا ہے. پھر سن وہ ویکھ کے رسول دے پتر دی سواری آ رہی ہے, اسی تو اس دا احترام کیتا ہے. ہائے ہائے پیر اکمل شاہ جی میں ایک جملہ آکھاں جی, دل دکھان واسطے نہیں واللہ میں اشارہ کرنا چاہنا جی, ڈوگ شانی والے سنی شیا بھائی ناراض نہیں ہونا آپس وچ بیٹھیاں پیار محبت دیاں گلاں نے, جے اسی ہر جانور دی عزت نہیں نہ کیتی, اسی اس دا احترام کرنے ہیں جی دی نسبت رسول دے پتر نال ہے, تے مسلمان ناراض نہیں ہونا, تم ہی ہر گھوڑے دا راہ نہیں ڈکدا. ہائے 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 بولو, تم ہی اس دا, تم ہی اس دا رستہ روکے جی دی نسبت رسول دے پتر. نہ تو نسبت دا من کرے نہ اسی نسبت دے من کرے, دوویں گھر نسبت دے قائل, اسی وی چون کے اودی عزت کرنے ا جی دی نسبت رسول دے پتر, تم وی چون کے اونوں روکنا ہے ورنہ ٹانگی والے نوں نہ اپنے پنڈا من دے. جی ٹانگا گھوڑا گزرنا منع ہے, کیوں ہمارے نکاح ٹوٹ جاتے ہیں, رکشہ ہمارے گاؤں آ سکتا ہے, یہ مطلب ہے ٹانگے والے گزرتے رہن کوئی پرابلم نہیں نا, تے وچوں تے پھر تسی بھی نسبت دے قائل ہو. ہاں دوویں گھر نسبت دے قائل, فرق اتنا ہے اسی انہاں دی نسبت نال جانور بھی مل جائے تے احترام کی. یا تے آ اس گھوڑے دی نسبت شیاں دے پتر نال ہے, شبیہ بنا کے اتے اپنے پتر بٹھا دین دین, استغفر اللہ ساڈی فقہ جعفریہ دین اسلام وچ اس جانور دی سواری زندگی بھر شیعہ تے حرام ہے جڑا ایک دفعہ امام حسین دی شبیہ بن گیا, زندگی بھر حرام شیعہ تے حرام ہے. کس طرح اس طرح جس طرح بازار منڈی باودین چو کپڑا غلاف دا لیا کے قرآن نال منسوب ہو کے غلاف ہوتے تسی پیر نہیں نہ رکھ دے, اسی زلجنا ہوتے پیر نہیں رکھ دے. بڑی بات چیز نہیں ویکھی دی, نسبت نسبت دے منکر ہو جاؤ گے تو پھر دین اسلام تباہ برباد ہو جائے گا. لا الہ الا اللہ محمد رسول اللہ علی ولی اللہ. میرے وطن ڈوگ شانی والے بالخصوص میرے سنی بھائی, کلمہ پڑھن والا نسبت دا منکر ہو گئے جنہاں نبی دیاں دیاں نوں ماریا ہے. اگر مسلمان نسبت نہ چھوڑدا تے نبی دیاں دیاں نوں کدی نہ ماریا. نہیں سارے بندے سمجھے نہیں شاید, یا میرے سمجھانے فرق ہے. یارہ محرم نو بطول دیاں دیاں کہہ دوئیاں نے چھتیاں شہراں پھر آئے گئے, چھتیاں شہراں دا کوئی ایک چوک گلی بازار وکھا جتھے سید آدی کھلو کے اپنا نام دسیا ہو, جتھے بولیے نسبت دسیے نہنو سبایا من بنا تے رسول اللہ, کلمہ پڑھن آلیا میں تیرے محمد دی دھیاں. ہاں غلط ہے میرے گل کپڑا پا سکھاں دے بوئے کے دسیا سی میں رسول دی دیاں, عیسائیاں دے بوئے کے دسیا مسلماناں دے مجمع کھلو کے دی نحنو سبایا من بنات رسول اللہ, او جس محمد دا کلمہ پڑھ دے او دی میں دھی جے, تے پھر نسبت منکر ہو گیا.
ਕਲਮਾ ਵੀ ਰਸੂਲ ਦਾ ਪੜ੍ਹਦੇ ਹਾਂ, ਦੀਆਂ ਵੀ ਰਸੂਲ ਦੀਆਂ ਨਮਾਜ਼ਾਂ। ਮੇਰੀ ਕਰੋੜ ਮਜਾਲ ਹੈ, ਮੇਰੀ ਕਰੋੜ ਮਜਾਲ ਹੈ, ਲੱਖ ਵਾਰੀ ਮੇਰੀ ਤੋਬਾ। ਕੀ ਸਾਡੀ ਔਕਾਤ ਹੈ ਪੁੱਤਰ ਬਤੂਲ ਨੇ ਕੀ ਸਾਨੂੰ ਰੰਗ ਲਾ ਦਿੱਤਾ ਹੈ। ਇਹ ਸਾਡੀ ਜੱਦ ਪਾਕ ਦੀ ਐਸੇ ਵਾਸਤੇ ਨਬੀ ਫਰਮਾਇਆ ਹੀ, ਅਗਰ ਮੇਰੀ ਨਸਲ ਦਾ ਸੈਯਦ ਮੁਤਕੀ ਪਰਹੇਜ਼ਗਾਰ ਇਬਾਦਤ ਗੁਜ਼ਾਰੇ ਤਕਵੇ ਦੀ ਵਜ੍ਹਾ ਤੋਂ ਇੱਜ਼ਤ ਕਰਦੇ, ਤੇ ਜੇ ਗੁਨਾਹਗਾਰ ਹੈ ਖਤਾਕਾਰ ਹੈ ਉਹਦੀ ਖਤਾ ਛੋੜ ਦੇ ਮੇਰੀ ਨਿਸਬਤ ਦੀ ਵਜ੍ਹਾ ਤੋਂ ਇੱਜ਼ਤ ਕਰਦੇ। ਮੈਂ ਜਾਣਾ ਤੋਂ ਮੇਰੀ ਨਸਲ ਹੈ। ਨਿਸਬਤ ਛੋੜ ਗਏ ਨੇ ਮੁਸਲਮਾਨ ਜਿਹਨਾਂ ਨਬੀ ਦੀਆਂ ਧੀਆਂ ਨਮਾਜ਼ ਨਿਸਬਤ ਦਾ ਇਤਰਾਮ ਨਾ ਛੋੜਿਆ ਜਾਂਦਾ ਤੇ ਕਦੀ ਬਤੂਲ ਦੀਆਂ ਧੀਆਂ ਬਾਜ਼ਾਰਾਂ ਚ ਨਾ। ਮੈਂ ਉੱਥੋਂ ਤੁਰਨਾ ਰਸਤਾ ਦਿਓ ਇਸ਼ਾਰੇ ਆ ਗਏ ਨੇ ਰਸਤੇ, ਯਾਰ ਮੇਰਾ ਵਤਨ ਹੈ ਮੈਂ ਮਰਦਾ, ਮੇਰੇ ਅੱਗੇ ਕੋਈ ਦੋ ਮਿੰਟ ਖਲੋ ਵੀ ਜਾਏ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ। ਫਿਰ ਬੰਦੇ ਪਿੱਛੇ ਸ਼ਾਹਰੀ ਜੇ ਰਸਤਾ ਦਿਓ ਸ਼ਾਹਰੀ ਜੇ ਕਸਮ ਹੋਵੇ ਦੋ ਸ਼ਾਹਰੀ ਪਿਛਾ ਪਏ। ਮੇਰਾ ਸੁਣੀ ਭਾਈ ਸਿਰਫ ਮੈਂ ਤੇਰੇ ਕੋਲ ਇਤਨਾ ਪੁੱਛਦਾ, 1400 ਸਾਲ ਦੇ ਬਾਅਦ ਮੈਂ ਉਹਦੀ ਨਸਲ ਦਾ ਗੁਨਾਹਗਾਰ ਸੈਯਦ ਤੇਰੇ ਪਿੰਡ ਆਉਣਾ ਤੇ ਮੈਨ ਗਲੀਆਂ ਚੋਂ ਰਸਤਾ ਪੈ ਦੇਣਾ ਤੇ ਤੇਰੇ ਪਿੰਡ ਚੋਂ ਗੁਜ਼ਰਨ ਵਾਲੀ ਨਬੀ ਦੀ ਧੀ ਹੋਵੇ, ਉਹਨੂੰ ਵੱਟੇ ਮਾਰਨੇ ਚਾਹੀਦੇ ਨੇ, ਉਹਨੂੰ ਪੱਥਰ ਮਾਰਨੇ ਚਾਹੀਦੇ ਨੇ। ਇਹ ਪੈਗਾਮ ਹੈ, ਅਸੀਂ ਪਾਗਲ ਨਹੀਂ, ਅਸੀਂ ਜੱਲੇ ਨਹੀਂ। ਰੋਂਦਿਆਂ ਨੂੰ ਚੁੱਪ ਕਰਾਈਦੇ, ਰੋਂਦਿਆਂ ਨੂੰ ਹੋਰ ਨਹੀਂ ਮਾਰੀ, ਅਸੀਂ ਨਹੀਂ ਆਵਾਂਗੇ ਤੇਰੇ ਕਾਬਲ, ਤੇਰਾ ਸਟੇਟਸ ਬਹੁਤ ਬੁਲੰਦ ਹੋਏਗਾ। ਕੀ ਅਸੀਂ ਤੇਰੇ ਕੋਲ ਮੰਗਿਆ, ਸਿਰਫ ਰੋਣ ਮੰਗਿਆ। ਸਾਡੇ ਬੰਦੇ ਕੁਝ ਨਾ ਕਸਨ ਚਾਰ ਦੀਵਾਰੀ ਦੇ ਅੰਦਰ ਬਹਿ ਕੇ ਉਹਨਾਂ ਰੋਣਾ ਚਾਹੁੰਦੇ ਹਾਂ ਜਿਹਨਾਂ ਦੀਆਂ ਲਾਸ਼ਾਂ ਤੋਂ ਭੈਣਾਂ ਨੂੰ ਨਹੀਂ ਰੋਣ ਦਿੱਤਾ। ਅੱਲਾਹ ਯੇ ਹਰ ਰੋਜ਼ ਕਾ ਹਸਨਾ ਤੁਝੇ ਬਰਬਾਦ ਨਾ ਕਰ ਦੇ, ਫੁਰਸਤ ਕੇ ਲਮਹਾਤ ਮੇ ਕਭੀ ਰੋ ਵੀ ਲਿਆ ਕਰ। ਸਾਡੇ ਜੁਰਮ ਹੈ, ਸਾਡੇ ਘਰ ਪੁੱਤਰ ਦੀ ਸ਼ਾਦੀ ਹੈ ਤੇ ਤਾਂ ਅਸੀਂ ਬਤੂਲ ਦੀਆਂ ਧੀਆਂ ਨੂੰ ਰੁਣੇ ਹਾਂ, ਸਾਡੇ ਘਰ ਜਵਾਨ ਪੁੱਤਰ ਦਾ ਜਨਾਜ਼ਾ ਆ ਗਿਆ ਤਾਂ ਅਸੀਂ ਕਰਬਲਾ ਲਾ ਰੁਣੇ ਹਾਂ। ਪਸ਼ਾਵਰ ਉਹ ਮਾਵਾਂ ਪਾਗਲ ਹੋ ਗਈਆਂ ਨੇ, ਇਹ ਜਿਨ੍ਹਾਂ ਦੇ ਪੁੱਤਰ ਬਾਬਾ ਜੀ ਅੱਲਾ ਮਾਫ ਜ਼ੁਲਮ ਦੀ ਇੰਤਹਾ ਹੋ ਗਈ, 1400 ਸਾਲ ਤੋਂ ਆਏ ਤੇ ਅਸੀਂ ਰੋਣਾ ਰੋਂਦੇ ਹਾਂ ਪਏ। ਯਾਰ ਸਾਡੇ ਨਾਲ ਰਲੋ ਸੁਣੀ ਭਾਈ, ਇਹਨਾਂ ਕੁੱਤਿਆਂ ਦਾ ਰਲ ਕੇ ਮੁਕਾਬਲਾ ਕਰੀਏ, ਇਹ ਉਹੀ ਹਰਾਮਜ਼ਾਦੇ ਜੇ ਜਿਹਨਾਂ ਦਾ ਮੁਹਰਮ ਹੁਸੈਨ ਦਾ ਅਲੀ ਅਸਗਰ ਮਾਰਿਆ, ਉਹੀ ਕੁੱਤੇ ਨੇ ਜਿਹਨਾਂ ਪਸ਼ਾਵਰ ਆ ਕੇ ਪਬਲਿਕ ਆਰਮੀ ਸਕੂਲ ਵਿੱਚ ਬੱਚੇ ਮਾਰ ਦਿੱਤੇ। ਅੱਗੇ ਸੁਣੀ ਲੋਕ ਸਾਡੇ 'ਤੇ ਯਕੀਨ ਨਹੀਂ ਕਰਦੇ, ਮਜਲਸੀ 'ਚ ਆਉਂਦੇ ਨੇ ਵਾਦਨ, ਯਾਰ ਇਹਨਾਂ ਸ਼ੀਆਂ ਕਹਾਣੀਆਂ ਬਣਾਈਆਂ ਨੇ ਆਪਣੇ ਕੋਲੋਂ ਜੋੜੀਆਂ ਨੇ, ਪਤਾ ਨਹੀਂ ਬੱਚਿਆਂ ਨੂੰ ਇੰਝ ਕੋਈ ਮਾਰਦਾ, ਤਰੇ ਫਲਾਂ ਨਾਲ ਤੀਰ ਛੋਟੇ ਜਿਹੇ ਬੱਚੇ ਨੂੰ ਮਾਰਿਆ ਨੇ। ਤੋਬਾ ਤੋਬਾ ਤੋਬਾ, ਅਸਤਗਫਿਰ, ਮੁਸਲਮਾਨ ਹੋ ਕੇ ਕਿਸੇ ਦੀ ਜ਼ਰੂਰਤ ਹੈ? ਰੱਖ ਸਿਰ 'ਤੇ ਕੁਰਾਨ ਹੈ, ਜਿਹਨਾਂ ਆ ਕੇ ਆਰਮੀ ਦੇ ਬੱਚੇ ਮਾਰੇ ਨੇ ਉਹ ਕਾਫਰ ਨੇ। 1400 ਸਾਲ ਦੇ ਬਾਅਦ ਇਹਨਾਂ ਦੀ ਦਰਿੰਦਗੀ ਦੀ ਇੰਤਹਾ ਹੈ, 1400 ਸਾਲ ਪਹਿਲੇ ਕੀ ਆ ਉਹਨਾਂ ਨੂੰ? ਕੁਰਾਨ ਦੀ ਕਸਮ, ਇੱਥੇ ਮੈਂ ਬਹੁਤ ਜੀ ਉਹ ਫਿਰ ਲਾਈਵ ਟੀਵੀ ਤੇ ਵਿਖਾਉਂਦੇ ਰਹੇ ਨੇ, ਆਰਮੀ ਨੇ ਘੇਰਾਓ ਪਾ ਲਿਆ, ਆਪਰੇਸ਼ਨ ਸ਼ੁਰੂ ਹੋ ਗਿਆ, ਉਹਨਾਂ ਮਾਵਾਂ ਦੀ ਹਾਲਤ ਬਾਹਰ ਵੇਖਣ ਵਾਲੀ ਆ ਜਿਹਨਾਂ ਦੇ ਫੁੱਲ ਅੰਦਰ ਆਣ, ਆਰਮੀ ਰੋਕਦੀ ਮਾਵਾਂ ਦੀਆਂ ਸਾਨੂੰ ਜਾਣ ਦਿਓ, ਅਸੀਂ ਮਰਨੀਆਂ ਤੇ ਮਰ ਜਾਈਏ, ਸਾਡੇ ਤੇ ਬਚਣ ਦਿਓ। ਫਿਰ ਵੀ ਇਹਨਾਂ ਦਾ ਹੌਸਲਾ, ਇਹਨਾਂ ਮਾਵਾਂ ਨੂੰ ਰੋਕ ਲਿਆ, ਮਾਵਾਂ ਵੇਖਿਆ ਤੇ ਨਾ ਹੀ ਨਾ ਪੁੱਤਰ ਤੜਪਦੇ ਕਿਵੇਂ, ਕਰਬਲਾ ਦੀਆਂ ਮਾਵਾਂ ਤੁਹਾਡੇ ਤੇ ਸਲਾਮ, ਕੁਰਾਨ ਦੀ ਮੇਰੀ ਕਸਮ ਹੈ, ਰਬਾਬ ਨੂੰ ਵਿਖਾ ਕੇ ਅਲੀ ਅਸਗਰ ਦਾ ਗਰਦਨ ਹੱਸਣ ਵਾਲੀ ਗੱਲ ਹੈ, ਕਹਿ ਕੇ ਮਾਰਨ ਵਾਲੀ ਗੱਲ ਹੈ। ਉਹ ਮਾਵਾਂ ਅਜੇ ਵੀ ਸਕੂਲ ਦੇ ਬੂਹੇ ਤੇ ਟੁਰ ਜਾਂਦੀ, ਉਹ ਸਕੂਲ ਖੁੱਲ ਗਿਆ, ਬੱਚੇ ਫਿਰ ਆ ਜਾ ਰਹੇ ਨੇ, ਉਹ ਜਿਨ੍ਹਾਂ ਦੇ ਨਹੀਂ ਨਾ ਰਹੇ, ਕੁਰਾਨ ਦੀ ਕਸਮ ਇਹ ਵੀ ਛੁੱਟੀ ਦੇ ਟਾਈਮ ਉੱਥੇ ਖਲੋ ਕੇ ਆਉਂਦੀਆਂ ਨੇ, ਤੂੰ ਹੀ ਆ ਜਾਣਾ, ਉਹ ਮਾਂ ਸਦਕੇ ਤੇਰਾ ਟਾਈਮ ਅਜੇ ਨਹੀਂ ਹੋਇਆ, ਉਹਨੇ ਧੁੱਪਾਂ ਤੇ ਬੈਠੀਆਂ ਨੇ, ਹੁਣ ਪਤਾ ਲੱਗਾ ਹੀ ਰਬਾਬ ਧੁੱਪ ਤੇ ਕਿਉਂ ਬਣਦੀਆਂ, ਰੋ ਰੋ ਕੇ ਆਦੀ ਨਹੀਂ ਭੁੱਲਦਾ ਵੇ ਤੇਰਾ ਬੋਲੀਆਂ ਬੋਲਣਾ। ਮੈਂ ਸਦਕਾ, ਮੈਂ ਸਦਕਾ,
ਉਹ ਜਿਨ੍ਹਾਂ ਫਿਰ ਮਾਵਾਂ ਨੂੰ ਪੁੱਤਰ ਲੱਭੇ ਨੇ ਨਾ, ਕਸਮ ਖੁਦਾ ਜੀ ਉਹਨਾਂ ਦੀਆਂ ਵਰਦੀਆਂ ਉਹਨਾਂ ਲਾ ਕੇ ਰੱਖ ਲਈ। ਉਹ ਬੈਗ ਬਸਤੇ ਜਿਨ੍ਹਾਂ ਨਾਲ ਖੂਨ ਲੱਗੇ ਉਹੀ ਮਾਵਾਂ ਸੰਭਾਲੇ। ਇਹ ਕਾਪੀ ਉੱਤੇ ਮੇਰੇ ਪੁੱਤਰ ਦਾ ਖੂਨ ਲੱਗੇ। ਮਾਵਾਂ ਨੂੰ ਨਿਸ਼ਾਨੀਆਂ ਵੀ ਪਿਆਰੀਆਂ ਆਉਂਦੀਆਂ ਨੇ। ਉਹ ਮੈਂ ਸਦਕੇ ਆਵਾਂ ਬਾਬਾ ਦਲ ਸ਼ਾਹ ਜੀ, ਹੁਣ ਸਮਝ ਆਈਏ ਜਦੋਂ ਰਬਾਬ ਧੁੱਪਾਂ 'ਤੇ ਮੋਈਏ ਨਾ, ਅਤੇ ਅਲੀ ਜ਼ੈਨੁਲ ਆਬਿਦੀਨ ਆਦੇ ਨੇ, ਅੰਮਾ ਇਹ ਮੇਰੀ ਅੰਮਾ ਦੇ ਕੰਨੀ ਨਾਲ ਸ਼ਹਿ ਕਿਹੜੀ ਬੰਨੀ ਹੈ, ਇਹ ਜ਼ਰਾ ਵੇਖਿਓ। ਹਾਂ ਲਾ ਇਲਾਹ ਇਲੱਲਾ ਮੁਹੰਮਦ ਰਸੂਲੁੱਲਾਹ ਅਲੀ ਵਲੀਉੱਲਾ, ਝੂਠ ਬੋਲਾਂ ਮੇਰਾ ਮਾਲਕ ਇੱਥੇ ਮੇਰੀ ਜ਼ਿੰਦਗੀ ਮੁਕਾ ਲੇ। ਸੱਜਾਦ ਆਦੇ ਨੇ ਅਸੀਂ ਖੋਲਿਆ ਅਤੇ ਰਬਾਬ ਦੇ ਕੰਨੀ ਨਾਲ ਅਲੀ ਅਸਗਰ ਦੇ ਪੰਗੂੜੇ ਦੀਆਂ ਸੜੀਆਂ ਲੱਗ ਗਈਆਂ, ਜਿਹੜੀ ਵੱਖਰਿਆਂ ਬਹਿ ਕੇ ਆਦੀ ਉਹ ਮਾਂ ਸਦਕੇ ਤੇਰੀ ਅਤੇ ਪਿੰਗੀਆਂ ਦੀ ਲੋਕਾਈ। ਮੈਂ ਸਦਕਾ, ਮੈਂ ਸਦਕਾ। ਅਸਗਰ ਜਿਗਰ ਕੋ ਥਾਮ ਕੇ ਰੋਤੀ ਹੈ ਫੌਜ ਸ਼ਾਹ, ਤੁਮ ਤੀਰ ਮਾਰ ਕੇ ਆਏ ਹੋ ਜਾਂ ਤੀਰ ਖਾ ਕੇ ਆਏ ਹੋ। ਸੱਤਵੀਂ ਵਾਰੀ ਆਖਿਆ ਸੀ ਮੈਂ ਗਰੀਬ ਹੋ ਗਿਆ, ਖੈਮੇ 'ਚ ਮਾਤਮ ਹੋਇਆ, ਮਜ਼ਲੂਮ ਏ ਕਰਬਲਾ ਸਰ ਤੋਂ ਪੈਰਾਂ ਤੱਕ ਜ਼ਖਮੀ, ਖੈਮੇ ਚ ਨੇ ਮੇਰੇ ਜ਼ਿੰਦਗੀ 'ਚ ਕਿਉਂ ਰੁਣੀਆਂ। ਅਲੀ ਦੀ ਵਲੀ ਅਦੀ ਭਰਾ ਦਾ ਹੱਥ ਪਕੜ ਕੇ ਆਦੀ, ਮੈਂ ਆਪ ਨਹੀਂ ਰੁਣੀ, ਸਾਨੂੰ ਤੇਰੇ ਅਸਗਰ ਵਾਇਆ। ਕਿਵੇਂ ਭਰਾ ਦਾ ਹੱਥ ਪਕੜ ਕੇ ਉਸ ਖੈਮੇ 'ਚ ਆਈ ਜਿੱਥੇ ਪੰਗੂੜੇ 'ਚ 6 ਮਹੀਨੇ ਦਾ ਪੁੱਤਰ ਆਈ। ਫਿਰ ਮੈਂ ਜਦੋਂ ਤੁਸੀਂ ਸੱਤਵੀਂ ਵਾਰੀ ਆਖਿਆ ਨਾ ਹਲ ਮਿੰਨਾ ਸਿਰਿਯਨ ਸਰਮਾ, ਆਪਣੇ ਆਪ ਨੂੰ ਉਛਲ ਕੇ ਪੰਗੂੜੇ 'ਚੋਂ ਮਿੱਟੀ 'ਤੇ ਸੱਟ ਕੇ ਗਿਸਨੀਆਂ ਦੇ ਬਾਹਰ ਤੁਰਿਆ ਅਤੇ ਆਪਣੀ ਬੇਜ਼ਬਾਨੀ ਕਰ ਦਈ, ਬਾਬਾ ਪੁੱਤਰਾਂ ਦੇ ਆਉਂਦਿਆਂ ਗਰੀਬ ਨਹੀਂ ਕੀ ਹੋਇਆ, ਮੈਂ ਛੋਟਾ ਹਾਂ ਅਤੇ ਮੈਂ ਨਹੀਂ ਅਲੀ ਨਾ, ਚਾਹੋ ਬਾਬਾ ਮੈਂ ਤੇਰੀ ਗੁਰਬਤ ਦੀ ਗਵਾਹੀ ਦਿਆਂ। ਮਜ਼ਲੂਮ ਏ ਕਰਬਲਾ ਪੁੱਤਰ ਦੀ ਹਾਲਤ ਵੇਖੀ, ਰਬਾਬ ਲੈ ਜਾਂ ਫਿਰ ਮੈਂ ਬਾਦਸ਼ਾਹ ਬਾਦਸ਼ਾਹੀ ਕਰ ਦਿਓ, ਮਾਲਕਾਂ ਕੋਲ ਪੁੱਛੀ ਦੇ, ਨੌਕਰਾਂ ਕੋਲ ਤੇ ਨਹੀਂ ਨਾ ਪੁੱਛ, ਤੁਹਾਡੀ ਮਲਕੀਅਤ ਹੈ, ਮੇਰੇ ਤੇ ਕਮੀਜ਼ ਆ ਨਾ ਤੁਹਾਡੀ। ਰਬਾਬ ਤੇਰੀ ਮਮਤਾ ਦਾ ਹੌਸਲੇ ਦਾ ਸਲਾਮ, ਰਬਾਬ ਤੂੰ ਹਾਜ਼ਰਾ ਨਹੀਂ ਬਤੂਲ ਦੀ ਨੂੰ ਹੈ, ਰਬਾਬ ਮਿਲ ਪੁੱਤਰ ਨੂੰ। ਫਿਰ ਮੈਂ ਫਿਰ ਮਿਲ ਲਾਂਗੀ, ਤੁਸੀਂ ਲੈ ਜਾਓ ਪਾਣੀ ਪਿਵਾ ਲਿਆਓ। ਫਿਰ ਮੈਂ ਨਹੀਂ, ਕੁਰਾਨ ਨਾਤਕ ਦੀ ਸੂਰਾ ਕੌਸਰ ਹੈ, ਇਸ ਨੂੰ ਹੁਣ ਮਿਲਣਾ ਵੀ ਸਵਾਬ ਹੈ, ਜਾਂ ਮੈਂ ਹੁਕਮ ਦੇ ਰਿਹਾ ਮਿਲ ਮਾਨ ਹੱਥ ਬੰਨ ਕੇ ਦੀ, ਜੇ ਮੈਂ ਮਿਲਣਾ ਤਾਂ ਫਿਰ ਭੈਣ ਭਰਾ ਮੇਰੇ ਖੈਮੇ 'ਚੋਂ ਨਿਕਲ। ਮੈਂ ਸਦਕੇ ਮਾਂ ਪੁੱਤਰ ਨੂੰ ਦੋ ਚੋਲੇ ਪਵਾਏ, ਖੁਸ਼ਕ ਵਾਲਾਂ 'ਚ ਕੰਘੀ ਕੀਤੀ, ਛੋਟੇ ਜਿਹੇ ਰੁਮਾਲ ਨਾਲ ਕਮਰ ਬੰਦ ਬੰਨਿਆ, ਛੋਟੇ ਛੋਟੇ ਹਥਿਆਰ ਪਤਾ ਨਹੀਂ ਰਬਾਬ ਕਦਨ ਦੇ ਬਣਾ ਕੇ ਰੱਖੇ ਆ। ਕਾਇਨਾਤ ਦੀ ਵਾਹੇ ਧੀ ਰਬਾਬ ਅਮਰਾਉਲ ਕੈਸ ਦੀ, ਜਿਸ ਆਪਣੀ ਧੀ ਦੇ ਦਾਜ 'ਚ ਬਾਬਾ ਜੀ ਧੀਰ ਕਮਾ ਰੱਖੇ। ਹੋਏ ਹੋਏ ਕਦੀ ਜ਼ਿੰਦਗੀ ਰਹੀ ਤਾਂ ਫਿਰ ਮੈਂ ਡਿਟੇਲ ਨਾਲ ਪੜਾਂਗਾ। ਇੱਕੋ ਇੱਕ ਧੀ ਅਮਰਾਉਲ ਕੈਸ ਦੀ, ਇਹ ਫਿਰ ਨਾ ਆਪਣੇ ਮੁਲਕ ਦਾ ਬਾਦਸ਼ਾਹ ਆਈ, ਜੰਗਲਾਂ 'ਚ ਟੁਰ ਜਾਣਾ, ਫੌਜਾਂ ਲੈ ਜਾਣਾ, 6-6 ਮੀਲਾਂ 'ਤੇ ਫੌਜਾਂ ਦੇ ਪਾਰੇ ਲਵਾ ਦੇਣਾ, ਆਹ ਪਿਓ ਅਤੇ ਧੀ ਜੰਗਲ 'ਚ ਟੁਰ ਜਾਣਾ। ਬੇਟਾ ਇੰਝ ਗੋਡੀ ਲਾਈ ਦੀ, ਇਹ ਕਮਾਨ ਹੈ ਇੱਥੇ ਧੀ ਰੱਖੀ ਲੈ, ਬੇਟਾ ਇੰਝ ਛਿੱਕ ਦੇ ਦੀ, ਉਹ ਨਿਸ਼ਾਨਾ ਇੰਝ, ਬੇਟੀ ਨੂੰ ਮਸ਼ਕ ਕਰਨ। ਇੱਕ ਦਿਨ ਧੀ ਪੁੱਛੇ, ਬਾਬਾ ਮੈਂ ਕੋਈ ਜੰਗਾਂ ਕਰਨੀਆਂ? ਫਿਰ ਮੈਂ ਤੂੰ ਬੜੇ ਵੱਡੇ ਬਾਦਸ਼ਾਹ ਦੀ ਨੂੰ ਬਣਨਾ, ਅਤੇ ਬਾਬਾ ਜਿਹੜੇ ਏਡੇ ਵੱਡੇ ਬਾਦਸ਼ਾਹ ਨੇ ਉੱਥੇ ਜਾ ਕੇ ਮੈਂ ਕੀ ਕਰਨੇ ਤੀਰ ਕਮਾਂ। ਧੀ ਦਾ ਮੱਥਾ ਚੁੰਮਕਿਆ, ਦੇਈ ਜਿੱਡਾ ਵੱਡਾ ਬੰਦਾ ਹੋਵੇ ਨਾ ਉਹਡੇ ਸ਼ਰੀਕ ਚੋਖੇ ਹੁੰਦੇ, ਉਹਨਾਂ ਦਾ ਦੁਸ਼ਮਣ ਜ਼ਮਾਨ ਨਹੀਂ, ਮੈਂ ਤੇਰੇ ਮੌਲਾ ਤੇ ਕਿਤੇ ਔਖੀ ਬਣ। ਜੰਗਜੂ ਪਿਓ ਦੀ ਜੰਗਜੂ ਧੀ ਆਈ, ਉਦਣ ਦੇ ਰਬਾਬ ਛੋਟੇ ਛੋਟੇ ਹਥਿਆਰ ਨਾਲ ਪੁੱਤਰ ਦੀ ਕਮਰ ਨਾਲ ਲਟਕਾਏ, ਜਿਵੇਂ ਹਰ ਮਾਂ ਬਾਬਾ ਜੀ ਪੁੱਤਰ ਨੂੰ ਫੌਜ ਵਾਸਤੇ ਕਤਲ ਵਾਸਤੇ ਤਿਆਰ ਕੀਤੀ, ਰਬਾਬ ਵੀ ਪੁੱਤਰ ਦੇ ਹਥਿਆਰ ਲਟਕਾ। ਪੁੱਤਰ ਨੂੰ ਚਾਹ ਕੇ ਨਾ ਖੇਮੇ ਦੀ ਕੋਨੇ ਤਨਹਾ ਮਾਂ ਤੇ ਪੁੱਤਰ ਵਿੱਚ ਸ਼ਹਿਜ਼ਾਦੇ ਨਾਲ ਗੱਲ ਕੀਤੀ, ਅਸਗਰ ਬੇਟਾ ਮੈਂ ਤੇਰੀ ਮਾਂ ਅਤੇ ਮੈਂ ਸੈਯਦਾਦੀ ਨਹੀਂ, ਅਸਗਰ ਤੇਰੀ ਵਜ੍ਹਾ ਤੋਂ ਮੈਂ ਸੈਯਦ ਦੀ ਮਾਂ ਬਣੀ ਹਾਂ। ਮਾਂ ਸਦਕੇ ਮੈਂ ਸਾਰੀ ਰਾਤ ਸੁਣਦੀ ਰਹੀ ਹਾਂ ਲੈਲਾ ਅਕਬਰ ਨੂੰ ਆਦੀ ਸੋਹਣੀ ਤਲਵਾਰ ਚਲਾਉਣੀ ਹੈ, ਉਮੇ ਫਰਵਾ ਕਾਸਮ ਨੂੰ ਆਦੀ ਚੰਗੀ ਜੰਗ ਕਰਨੀ ਆ,
شہزادی کونین ملکہ شام پترم کھلوا کے ادیرین جنگ کرنی جے جعفر تیار یاد آ گئے ماں صدقے میں تن کی آکھ اوتے جی بولیاں بولن جو ان بیٹا میری بھی ممتا ہے میرا بھی دل کرتا ہے میرا پتر لوکی جنگ کرے ماں دے ہتھا دے طلب کیا دا ہے اما حکم کر چاہنے کی فرمایا ایک کوئی منت سیدادی نہیں او دا ہاتھ ہلے تے ہلے تیری گردن نہ ہلے ماں دے ہتھا دے طلب کیا دا ہے اما پھر ایک مہربانی کری حاجرہ مانگو سجے کھبے نہ دوڑی کھلو کے ویکھی او دا تیر آیا کی میں تیرے پتر جلیا کی اما او دا ہاتھ ہلے گا اما تیرے پتر دی گردن نہیں ہلے فرمایا دوسری منت پانی تین کو نہیں ملنا ماں صدقے بہانے پانی دا تو شہید ہونا ہے تو ٹر جانا دادی کو اتے تیری دادی ہو جائے کوسر نال تیری سراب کرنا ہے بیٹا تو تر دن دا تسے تین بہت پیاس ہوئے گی بیٹا میں ماں ہو کے منت پہ کرنی ہے دادی نو آکھی میں اس وقت تک نہیں پینا جب تک میرا بابا نہ اما تیرا سر فخر تو بلند ہو جائے اما میں او جہاد کراں گا اما کربلا دے شہدا چ کوئی بھی ایسا جہاد نہیں کرے تیار کر کے پتر نوں چاہ کے دیدی انگل پڑھ کے جتھے بہن میرا کھلوتے ہیں سکینہ دی ہتھ آلیہ دے ہتھ دیتا ہے اسر نوں حسین دے ہتھ پترا کے دی لو امانتاں نے بتول دیاں سنبھال لو ہو سکدا میرے کول حفاظت نہ ہو شبیر پتر نوں چاہے دو کمیزاں کمر بند متھے تے موت دی پٹی خشک والا چکنگی اکھاں چ سرما میرا سنے بھائی توجہ کرنا ہے مظلوم کربلا فرمائے رباب کنگی آپ کیتیاں نہیں فرمائے جیا سرما پوائے جی مولا فرمائے رباب صرف اتنا دس کنگیاں کیوں کیتی ہیں نہیں سرمے کیوں پوائے فرمایا مولا دشمن تیرا بے غیرت ہے جلے تسی پتر نو لے جانا ہے نا متے کوئی کمینہ ہی نکھے ماں تو چوری لے آئے تیری زندگی ہے انہاں کتیاں نو پتہ لگے این تیار پیو نہیں کرتے این کنگیاں سرمے ماں ماں کر دی سوا لکھ دے سامنے نو لکھ دے سامنے مختلف روایات میں کھلو کے فرمائے دینا اگر مجرم آ تڑیے نظرہ چمائے آ اے بچہ تے بے قصور ہے ان تے پانی دیو انہاں کیا پینے بہانہ بچے دا کرنا اسی کوئی بچیاں دے دشمن آ منگے اسی دینے آ انہاں پاک کئی نہ چھ مہینے دے منگنا نہ اسی دینا انہاں کیا اے منگ دے تے ایدے بہانے تو آپ پینا ہے اے بولے اسی دینے شبیر پتر الوے کیا دن منگنا ہے آئے ہائے ڈھوک آلیا تیری ہائے نکلے آنسو نہیں میرے واسطے چنا تیرے واسطے نہیں جلے آکھے نا منگنا ہے پیو الوے کیا دے بابا بھراواں دے قاتلاں تو منگن تے نہیں ہونا بابا میرے اکبر دے قاتل کھلوتے نہیں ہونی تیری نہیں نبدی کہ میں منگنا بابا منگو میرا پتر فرمایا بابا پھر ہتھاں تے نہیں مٹی دے بابا جی میں تیرے ہتھاں تے منگیا تو نہ ہے نا انہاں دے ہتھاں تے پتھر بھی بول دے نے جادوگر نے رکھو بابا میں اتھے رکھ میں بولنا شبیر ست واری کربلا دے انگارے ویکھ فرمائے تو نرمے ریت گرمے پیو دے ہتھاں تے تڑپ گیا بابا لٹا او دے نال اوتے چوکھی گرمی نہیں نا جڑا تانا اس مارے نو دا سیک زیادہ ہی بابا میں لٹاؤ بابا میں گرم رہے شبیر پتر نو لٹایا تسی زبان تسی لبن رکھی جڑا شہزادے گل کیتی ہے کوئی ماں دی ممتا ہی سمجھے گی ایوہ المسلمون انا الاتشان من سلاست ایام دیو نہ دیو مسلمانو ہاں تری جا دن نے ڈاڈا تسا اجے پہلی گل نہیں کیتی پہلا وین رباب دایا فرمایا بادشاہ ذرا میرے پتر نو آکھو پھر بولے میں بھی تے سنا میرا بچپن چ بولیاں کیویں بول میں بھی تے سنا میرا بے موسم پانی کیویں پیا منگدا شبیر پتر نو چاہے ہن تے دیو انہاں کہ دینے ہرملے نو بغیرت ادا اکتا کلام الحسین ایدہ مطلب ہے علی اصغر حسین دا کلام ایک
ਕੀਤਾ ਕਲਾਮ ਅਲ ਹੁਸੈਨ, ਹੁਸੈਨ ਦੇ ਕਲਾਮ ਨੂੰ ਪਤਾ ਕਰ। ਦੋ ਤੀ ਠੱਠੇ ਨੇ, ਤੀਸਰੀ ਵਾਰੀ ਆਉਂਦਾ ਕੀ ਬਣੇ ਹਰਮਲ ਨੂੰ ਆਉਂਦਾ, ਤੂੰ ਤੇਰਾ ਦਾ ਬਹੁਤ ਬੜਾ ਤੀਰ, ਤੇਰਾ ਤਾਂ ਨਿਸ਼ਾਨਾ ਪਤਾ ਹੀ ਨਹੀਂ ਹੁੰਦਾ। ਉਸ ਕਿਹਾ ਕੁੱਤੇ ਆਹ ਗੱਲਾਂ ਕਰਨੀਆਂ ਸੌਖੀਆਂ ਨੇ, ਇੱਥੇ ਆ ਜਿੱਥੇ ਮੈਂ ਖਲੋਤਾ, ਮੈਂ ਤੀਰ ਨੂੰ ਛਿੱਕ ਦੇਣਾ, ਉਹ ਕਾਲੀ ਕਨਾਤ ਇੰਜਲ। ਪਤਾ ਨਹੀਂ ਕੌਣ ਹੈ ਰੋ ਰੋ ਕੇ ਪਿਆ ਦੀ ਹਯਾ ਕਰ, ਮੰਗਿਆ ਤੇ ਉਸ ਪਾਣੀ ਹੈ। ਉਸ ਆਖਿਆ ਚੱਲ ਮੈਂ ਅੱਗੇ ਖਲੋਣਾ, ਅੰਦਰ ਧਿਆਨ ਹੀ ਨਾ ਕਰ, ਤੀਰ ਮਾਰ ਇਸ ਕੁੱਤੇ ਦੇ ਬੱਚੇ ਤੀਰ। ਉਧਰੋਂ ਮਾਂ ਪਈ ਵੇਦੀ ਆਈ, ਮਾਹਿਰ ਤੀਰ ਅੰਦਾਜ਼ ਹੈ, ਉੱਥੋਂ ਹੀ ਜਨਾਬ ਏ ਰਬਾਬ ਵੇਖ ਲਿਆ ਤੀਰ ਦਾ ਰੁੱਖ ਹੋ ਰਹੇ, ਇਹ ਕੁੱਤੇ ਦਾ ਹੱਥ ਪਿਆ ਕੰਬਦਾ, ਏਡਾ ਵੱਡਾ ਬਹਾਦਰ ਹੈ, ਉਸਦੇ ਬਾਵਜੂਦ ਉਹਦਾ ਹੱਥ ਪਿਆ ਕੰਬਦਾ, ਉਸ ਤੀਰ ਛੋੜਿਆ। ਮਾਂ ਉੱਚਾ ਬੋਲੀ, ਅਸਗਰ ਹੋਸ਼ਿਆਰ ਬੇਟਾ, ਖਬਰਦਾਰ ਹਿੱਸੇ ਤੇਰੇ ਦਾ ਬਤੂਲਾ ਪੁੱਤਰ ਜ਼ਖਮੀ ਨਾ ਹੋਵੇ। ਜ਼ਿਕਰ ਦੀ ਕਸਮ ਹੈ, ਪਿਓ ਦੇ ਹੱਥਾਂ ਤੋਂ ਉਛਲਿਆ, ਉਛਲ ਦੇ ਪੁੱਤਰ ਨੂੰ ਸੈਦ ਇੰਜ ਅੱਗੇ ਬਾਂਹ ਕੀਤੀ। ਉਹ ਫਿਰ ਜਿਹੜਾ ਤੀਰ ਲੱਗਿਆ ਨਾ ਉਛਲ ਕੇ ਅਸਗਰ ਆਪਣੇ ਗੱਲ 'ਚ ਲਿਆ, ਗੱਲ 'ਚੋਂ ਟੱਪ ਕੇ ਤੇ ਹੁਸੈਨ ਦੇ ਬਾਜ਼ੂ 'ਚ ਪਾ ਲਿਆ। ਔਰ ਕਿਬਲਾ ਨਸੀਮ ਅਬਾਸਰੀ ਦੀ ਸਾਹ ਮਾਲਕ ਦਰਜਾਤ ਬੁਲੰਦ ਕਰਨੇ, ਉਹ ਫਰਮਾਉਂਦੇ ਹੁੰਦੇ ਨੇ, ਅਗਰ ਹੁਸੈਨ ਆਪਣਾ ਹੱਥ ਅੱਗੇ ਨਾ ਰੱਖਦੇ ਜਿਹਦੇ ਤੀਰ ਜਾਣਾ ਹੀ ਅਸਗਰ, ਸ਼ਬੀਰ ਦੇ ਹੱਥ, ਸ਼ਬੀਰ ਜ਼ੋਰ ਨਾਲ ਆਪਣਾ ਬਾਜ਼ੂ ਜੁਦਾ। ਲੇਕਿਨ ਗੱਲ 'ਚੋਂ ਤੀਰ ਨਹੀਂ ਨਿਕਲਿਆ ਬਾਹਰ, ਮਾਂ ਅੱਜ ਵੀ ਪਰਦੇ ਗਏ ਬਤੀ ਚ ਰੋਇਆ, ਮੇਰਾ ਸਲਾਮ ਹੋਏ ਮੇਰੇ ਉਸ ਸਗੀਰ ਤੇ, ਜ਼ੁਬਹਾ ਮਿਨਲ ਉਜ਼ਨੇ ਇਲਲ ਉਜ਼ਨ, ਮੇਰਾ ਸੁਣੀ ਭਾਈ ਮੈਂ ਤੇਰੇ ਪਾਸੇ ਰੁਕ ਰਿਹਾ ਜੀ। 6 ਮਹੀਨੇ ਦੀ ਗਰਦਨ ਬੱਚੇ ਦੀ ਕਿਤਨੀ ਹੁੰਦੀ, ਤੇਰੇ ਘਰ ਵੀ ਜੰਮੇ ਹੋਣਗੇ, 6 ਮਹੀਨੇ ਦੇ ਬੱਚੇ ਦੀ ਕਿਤਨੀ ਕੋਈ ਗਰਦਨ। ਬਾਰਵਾ ਲਿਖਦਾ ਇੱਕ ਤੀਰ ਨਾਲ ਇੱਥੋਂ ਲੱਗਾ ਏ, ਇਸ ਪਾਸੋਂ ਥੋੜੀ ਜਿਹੀ ਜੇਲ੍ਹ ਦੜੀ ਰਹੀ ਹੈ, ਬਾਕੀ ਹੈ ਤੀਰ ਪਾਉ। ਸ਼ਬੀਰ ਪੁੱਤਰ ਨੂੰ ਫਿਰ ਮਿੱਟੀ ਤੇ ਰੱਖਿਆ, ਮੈਂ ਸਦਕੇ ਜੀ ਬਿਸਮਿਲ੍ਲਾ। 6 ਮਾਹ ਦਾ ਬੱਚੇ ਨੂੰ ਜ਼ਖਮ ਆਵੇ, ਜ਼ਖਮ ਚੋ ਖੂਨ ਨਿਕਲਣਾ ਚਾਹੀਦਾ, ਮੈਂ ਸਦਕੇ ਓ ਮੈਂ ਸਦਕੇ ਬਾਬੁਲ ਹਵਾਏ ਦੀ ਇੱਕ ਜੁਮਲਾ ਬਾਇਨ ਕਰਾਂ, ਸ਼ਾਇਦ ਮੇਰੇ ਕੋਲ ਨਾ ਦੱਸ ਸਕਦਾ ਹੋਵੇ ਜੁਮਲਾ ਜਿਹੜਾ ਭਾਈ ਦੀ ਆਖੀ, ਅੱਲਾਹ ਦਾ ਸਿਲਾ ਇਸ ਤੋਂ ਜ਼ਿਆਦਾ ਬਖਤ ਅਤਾ ਹੋਵੇ। ਮਿੱਟੀ 'ਤੇ ਰੱਖਿਆ ਪੁੱਤਰ ਨੂੰ, ਖੱਬਾ ਹੱਥ ਪੁੱਤਰ ਦੇ ਇਹ ਹੈ ਜਿਸਮ 'ਤੇ ਰੱਖਿਆ, ਕਿਤਨਾ ਕੋਈ ਅਸਗਰ ਆਈ 6 ਮਹੀਨੇ, ਸੱਜਾ ਹੱਥ ਤੀਰ ਛੁਆਇਆ। ਸ਼ਬੀਰ ਇਰਾਦਾ ਕੀਤਾ ਮੈਂ ਛਿੱਕਾਂ, ਦੋ ਹੱਥ ਨੇ ਜਿਹੜੇ ਅਲੀ ਅਸਗਰ ਉੱਤੇ ਆ ਗਏ। ਮਜ਼ਲੂਮ ਆਦੇ ਨੇ, ਕੌਣ ਹੈ ਮੇਰੇ ਪੁੱਤਰ 'ਤੇ ਹੱਥ ਰੱਖਣ ਵਾਲਾ, ਫਿਰ ਮੈਂ ਆਰਾਮ ਨਾਲ ਛਿੱਕੀ, ਦਾਦੀਆਂ ਨੂੰ ਪੋਤਰੇ ਬਣੇ, ਹੁਸੈਨ ਅੱਜ ਮੇਰੇ ਪਾਸੇ ਦੇ ਦਰਦ ਬੋਲ ਗਏ, ਹੁਸੈਨ ਮੇਰੇ ਕੋਲ ਬਕੀਆ ਛੁੱਟ ਗਿਆ। ਮਜ਼ਲੂਮ ਕਰਬਲਾ ਤਾਂ ਨੇ ਛੱਤ ਪਾਇਆ, ਤਕਰੀਬਨ ਹਰ ਸ਼ਹੀਦ ਦੀ ਰੂਹ ਹੁਸੈਨ ਦੀ ਗੋਦ 'ਚ ਨਿਕਲੀ। ਜਿਸ ਵੇਲੇ ਬੁਲਾਉਂਦੀਆਂ ਨੇ ਮਜ਼ਲੂਮ ਕਰਬਲਾ, ਦੌੜ ਕੇ ਸ਼ਹੀਦ ਕੋਲ ਪਾਉਂਦੇ, ਸ਼ਹੀਦ ਦਾ ਸਰ ਚਾ ਕੇ ਝੋਲੀ 'ਚ ਰੱਖਣਾ, ਅਤੇ ਫਿਰ ਜਿਸ ਵੇਲੇ ਮੌਤ ਦੀ ਹਿਚਕੀ ਆਉਂਦੀ ਹੈ ਨਾ, ਮਜ਼ਲੂਮ ਕਰਬਲਾ ਇਹ ਇੰਨ ਮੂੰਹ ਪਰ, ਸ਼ਾਇਦ ਤੁਸੀਂ ਕੋਈ ਬੰਦਾ ਮਰਦਾ ਵੇਖਿਆ ਹੋਵੇ, ਇੱਕ ਹਿਚਕੀ ਆਉਂਦੀ ਮੌਤ ਦੀ, ਉਸਦੇ ਬਾਅਦ ਫਿਰ ਉਹ ਸਾਹ ਖਤਮ ਹੋ ਜਾਂਦਾ। ਮਜ਼ਲੂਮ ਫਰਮਾਉਂਦੇ ਨੇ ਕਿ ਜਿਹਲੇ ਮੌਤ ਦੀ ਹਿਚਕੀ ਆਉਂਦੀ ਮੈਂ ਮੂੰਹ ਇੰਨ ਕਰ, ਫਰਮਾਉਂਦੇ ਨੇ ਜਿਹੜਾ ਉਹ ਛੋਟਾ ਹੀ ਉਤਨਾ ਹੀ ਮੈਨੂੰ ਔਖਿਆ ਕੀਤਾ ਸੀ। ਮਜ਼ਲੂਮ ਫਰਮਾਉਂਦੇ ਨੇ ਮੈਂ ਨਿਕਾਲ ਨਹੀਂ ਜਾਂਦ ਪਾਇਆ, ਅਲੀ ਅਸਗਰ ਨੂੰ ਹਿਚਕੀ ਆਈ ਹੈ ਮੌਤ ਦੀ, ਮੈਂ ਇੰਜ ਮੂੰਹ ਕਰਨ ਲੱਗਾ ਤੇ ਨਿੱਕੇ ਨਿੱਕੇ ਹੱਥ ਮੇਰੀ ਦਾੜੀ ਤਲੇ ਰੱਖ ਕੇ ਦਿਨ, ਬਾਬਾ ਤੇਰੀ ਬਾਂਹ ਬਚ ਗਈ, ਬਾਬਾ ਹਿੱਸੇ ਮੇਰੇ ਦਾਈ, ਬਾਬਾ ਮੇਰੀ ਅੰਮਾ ਤੇ ਗਿਲਾ ਨਾ ਕਰੇ, ਬਾਬਾ ਮੇਰੀ ਗਰਦਨ ਛੁੱਟ ਗਈ। ਮੈਂ ਸਦਕੇ ਮੈਂ ਸਦਕੇ ਸੈਯਦ ਤੀਰ ਛਿੱਕਿਆ, ਇੰਨਾ ਲਿਲਾ ਵਾ ਇੰਨਾ ਇਲੈ, ਰੋਜ਼ੇ ਅਸ਼ੂਰ ਅਮਲ ਕਰਦੇ ਹੋ ਨਾ, ਸਦਫਾ ਅੱਗੇ ਸਦਫਾ, ਮਜ਼ਲੂਮ ਕਰਬਲਾ ਦੀ ਯਾਦ 'ਚ ਸਦਫਾ ਖੇਮੇ ਲਗੇ ਨੇ, ਫਿਰ ਵਾਪਸ ਫਿਰ ਅਖੀਰ ਆਵਾਜ਼ ਦੇ ਤਲੇ ਨਾ ਐਨ ਅਲੀ ਅਸਗਰ ਬਿਲਾ ਤਸ਼ਮੀ ਐਨ ਚੁੱਕ, ਖੇਮੇ ਦੇ ਸਾਹਮਣੇ ਨਹੀਂ ਖੇਮੇ ਦੀ ਓਟ 'ਚ ਖੁੱਲ੍ਹ, ਸੱਜਾ ਹੱਥ ਮੱਥੇ 'ਤੇ ਰੱਖਿਆ, ਮੇਰੇ ਪਿਓ ਦੀ ਅਮੀਰ ਨੂੰ ਗਰੀਬ ਦਾ ਸਲਾਮ, ਤੜਕ ਕੇ ਰਬਾਬ ਆ
ਕਨੀਜ਼ਾਂ ਨੂੰ ਸਲਾਮ। ਫਰਮਾਇਆ ਨਹੀਂ ਰਬਾਬ, ਤੇਰੀ ਮਮਤਾ ਅਤੇ ਤੇਰੇ ਹੌਸਲੇ ਨੂੰ ਸਲਾਮ। ਰਬਾਬ ਤੇਰਾ ਕਿਤਨਾ ਹੌਸਲਾ ਹੈ, ਤੂੰ ਝੋਲੀ ਵਾਲਾ ਦਿੱਤਾ ਰਬਾਬ, ਝੋਲੀ ਵਾਲੇ ਮਰਾਂ ਬਹੁਤ ਔਖੇ ਨੇ ਮਾਰ ਰਬਾਬ, ਤੇਰੀ ਮਿਹਰਬਾਨੀ ਤੂੰ ਦਿੱਤਾ, ਮੇਰਾ 72 ਲਵਾਦਾ ਪੂਰਾ ਹੋ ਗਿਆ। ਕਦਮਾਂ ਤੇ ਹੱਥ ਲਾ ਕੇ ਜੀ ਸ਼ੁਕਰੀਆ ਅਦਾ ਕਰਨੀ, ਤੇ ਪਹਿਲੇ ਉਸ ਭੈਣ ਦਾ ਕਰਨਾ ਜਿਹਦੀ ਸੁਬੋ ਦੀ ਨਸਲ ਹੀ ਮੁੱਕ ਗਈ। ਫਰਮਾਇਆ ਨਹੀਂ ਉਹਦੇ ਵੱਡਿਆਂ ਤੇਰਾ ਬਹੁਤ ਛੋਟਾ ਹੈ, ਰਬਾਬ ਤੇਰਾ ਸਪੈਸ਼ਲ ਸ਼ੁਕਰੀਆ, ਤੇਰੀ ਮਿਹਰਬਾਨੀ ਰਬਾਬ। ਲਿਆਂਦਾ ਕਿਉਂ ਜੀ ਉੱਥੇ ਹੀ ਛੋੜ ਆਉਣਾਈ? ਫਰਮਾਇਆ ਇਸ ਵਾਸਤੇ ਲੈ ਕੇ ਆਇਆ, ਕੰਮ ਦੋ ਨੇ ਮੈਂ ਇਕੱਲਾ। ਰਬਾਬ ਮੇਰੇ ਨਾਨੇ ਦੀ ਉਮਰ ਬਹੁਤ ਮਾਰਿਆ, ਰਬਾਬ ਮੈਨੂੰ ਉਹਨਾਂ ਵੀ ਮਾਰਿਆ ਜਿਹਨਾਂ ਕਦੀ ਕਿਸੇ ਨੂੰ ਨਹੀਂ ਮਾਰਿਆ। ਰਬਾਬ ਮੈਂ ਕਿਸ ਨੂੰ ਦੱਸਾਂ, ਮੇਰਾ ਕੋਈ ਨਹੀਂ ਰਹਿ ਗਿਆ। ਰਬਾਬ ਮੈਂ ਕਦੀ ਤੈਨੂੰ ਤਕਲੀਫ ਨਾ ਦਿੰਦਾ, ਤੂੰ ਮਾਂ ਹੈ। ਦੋ ਕੰਮ ਨੇ ਮੈਂ ਇਕੱਲਾ, ਹੱਥ ਬੰਨ ਕੇ ਦੀ ਸੌਖਾ ਆਪ ਕਰੋ, ਔਖਾ ਮੈਨੂੰ ਦੱਸੋ। ਫਰਮਾਇਆ ਮਾਪਿਆਂ ਵਾਸਤੇ ਦੋ ਵੀ ਔਖੇ ਨਹੀਂ, ਤੂੰ ਮਾਂ ਹੈ ਮੈਂ ਪਿਓ ਹਾਂ, ਇੱਕ ਪੁੱਤਰ ਦਾ ਜਨਾਜ਼ਾ ਚਾਹਣਾ, ਇੱਕ ਪੁੱਤਰ ਦੀ ਕਬਰ। ਹੱਥ ਬੰਨ ਕੇ ਆ ਦੀ ਪੁੱਤਰ ਬਤੂਲ ਦਾ ਤਲਵਾਰ ਮੈਨੂੰ ਦੇ, ਤੂੰ ਪੁੱਤਰ ਚਾਹ ਕਬਰ ਮੈਂ ਬਣਾਵਾਂ। ਸੁਬੋ ਦਾ ਟੁਰੇ ਲਾਸ਼ਾਂ ਚਾ ਚਾ ਕੇ ਥੱਕ ਪਿਆ ਉਸੇ, ਟੁਰ ਪਈ ਢੋਕਾ ਲਿਆ, ਰਬਾ ਮੈਂ ਪੁੱਤਰ ਦੀ ਕਬਰ ਬਣਾਵਾਂ। ਪੰਜਵੇਂ ਕਬਰ ਤੇ ਗਗਨ ਤੇ ਗਈਏ ਸਾਬਰਾਂ ਦਾ ਸੁਲਤਾਨ ਰੁਮੈ, ਸੱਜੇ ਹੱਥ ਨਾਲ ਇਸ਼ਾਰਾ ਕਰਕੇ ਦੇ ਮੇਰੀ ਮਾਂ ਦੇ ਜ਼ਖਮੀ ਪਾਸੇ ਦਵਾ, ਉਸ ਤੇ ਕਬਰ ਮੈਂ ਬਣਾਈ। ਆਵੇਂ ਨਾਲੀਆਂ ਨਸਲਾਂ ਕੇ ਆਖਣ ਗੀਆਂ, ਏਡਾ ਗਰੀਬ ਆਈ ਮਾਵਾਂ ਕੋਲੋਂ ਪੁੱਤਰਾਂ ਦੀਆਂ ਕਬਰਾਂ ਬਣਵਾਏ। ਕਬਰ ਨਾ ਬਣਾਈ, ਮੇਰੇ ਨਾਨੇ ਦੀ ਸ਼ਰੀਅਤ ਮਨਾ ਕਰਦੀ, ਤੂੰ ਮਾਂ ਏ ਮੈਂ ਪਿਓ ਆ। ਅੱਜ ਤਾਰੀਖ ਲਿਖੀ ਜਾ ਰਹੀ ਹੈ, ਅੱਜ ਮਿਨਾਲ ਪੇਵੇ ਦਿਨ, ਅੱਜ ਉਹ ਵੀ ਆਈ ਏ ਜਿਹੜੀ ਪੁੱਤਰ ਦੇ ਗਲ ਤੇ ਜ਼ਖਮ ਦਾ ਨਿਸ਼ਾਨ ਵੇਖ ਕੇ ਮਰ ਗਈ। ਪੁੱਤਰ ਚਾ ਮੈਂ ਪੁੱਤਰ ਦੀ ਕਬਰ ਬਣਾਵਾਂ। ਰਬਾਬ ਦੇ ਹੱਥਾਂ ਤੇ ਪੁੱਤਰ ਆਇਆ, ਸ਼ਬੀਰ ਕਬਰ ਬਣਾਵੇ ਲੱਗ ਪਿਆ। ਪਰ ਜੁਮਲਾ ਤੁਸਾਂ ਨਹੀਂ ਸਮਝਣਾ, ਪਰਦੇਦਾਰ ਜ਼ਿਆਦਾ ਸਮਝਣ ਗੀਆਂ, ਕੋਈ ਮੇਰੀ ਮਾਂ ਬਹਿਣ ਦੀ ਇਸੇ ਅਸਗਰ ਦਾ ਸਦਕਾ, ਮੇਰੀ ਦੁਆਏ ਨੇ ਜਿਹੜੀਆਂ ਸਿੱਕਦੀਆਂ ਸ਼ਹਿਜ਼ਾਦੇ ਦਾ ਸਦਕਾ ਮਾਲਕ ਝੋਲੀਆਂ ਭਰੇ। ਮੈਂ ਮਿੰਨਤ ਪਿਆ ਕਰਨਾ, ਜਿਨ੍ਹਾਂ ਦੇ ਝੋਲੀਆਂ 'ਚ ਨੇ ਉਹਨਾਂ ਦੇ ਜਵਾਨੀ ਚੜ੍ਹ ਸਣ, ਮਿੰਨਤ ਇਹ ਸੈਯਦਾ ਜਦ ਤਾਈ ਮੈਂ ਸ਼ਹਿਜ਼ਾਦੇ ਦਾ ਵੈਣ ਪਿਆ ਕਰਨਾ, ਕੋਈ ਮਾਂ ਪੁੱਤਰ ਨੂੰ ਝੋਲੀ 'ਚ ਨਾ ਬਿਠਾਵੇ। ਹੁਸੈਨ ਦੀ ਫੂੜੀ ਏ ਫਰਸ਼ਿਆਦਾ ਤੇਰਾ ਛੋੜੋ, ਮੈਂ ਵਾਅਦਾ ਪਿਆ ਕਰਨਾ ਤੇਰਾ ਜਵਾਨ ਹੋ ਸੀ ਮਾਤਾ, ਤੇਰੇ ਪਾਸੇ ਨਾਲ ਦੀ ਮਾਂ ਹੀ ਬਈ ਹੋਵੇ। ਉਹ ਆਖਸੀ ਅਜੇ ਮੇਰੇ ਦੀ ਵੀ ਖੇਡਣ ਦੀ ਰੋਦਾਈ, ਅਜੇ ਮੇਰੇ ਦੇ ਵੀ ਝੁਕਿਆ। ਬਾਪ ਏ ਕਿਆ ਬਾਤ, ਕਿਆ ਬਾਤ! ਫਰਮੈਂਦੇ ਨੇ ਤੂੰ ਪੁੱਤਰ ਚਾਹ, ਮੈਂ ਪੁੱਤਰ ਦੀ ਕਬਰ ਬਣਾਵਾਂ। ਮਾਂ ਦੇ ਹੱਥਾਂ ਤੇ ਪੁੱਤਰਾ, ਜੁਮਲਾ ਔਖਾ ਹੈ, ਮੇਰਾ ਵਤਨ ਮੇਰਾ ਮਾਸ਼ਰਾ ਬੈਠਾ, ਖੁਦਾ ਕਰੇ ਪੀਰ ਅਕਮਲ ਸ਼ਾਹ ਜੀ ਮੈਂ ਸਮਝਾ ਲਵਾਂ। ਮਾਵਾਂ ਤੋਂ ਪੁੱਤਰ ਘੰਟਾ ਅੱਧ ਘੰਟਾ ਦੂਰ ਰਹਿਣ, ਜਾਂ ਸਾਡੀਆਂ ਪਿੰਡਾਂ 'ਚ ਹਿਫਾਜ਼ਤੀ ਟੀਕੇ ਲੱਗਣ ਆਉਂਦੇ, ਜਿਹੜੇ ਮਤਲਬ ਜੀ ਟੀਕੇ ਵਾਲੇ ਐਲਾਨ ਕਰਦੇ ਨੇ, ਫੁਲਾਂ ਬੈਠਕ ਫੁਲਾਂ ਦਾਰੇ 'ਚ ਆਪਣੇ ਆਪਣੇ ਬੱਚੇ ਲਾਇਓ, ਫਰੀ ਇੰਜੈਕਸ਼ਨ ਨੇ ਹਿਫਾਜ਼ਤੀ ਟੀਕੇ। ਮੈਨੂੰ ਕੁਰਾਨ ਦੀ ਕਸਮ ਹੈ, ਜਿਨ੍ਹਾਂ ਦੇ ਝੋਲੀਆਂ ਲਿਆਉਂਦੇ ਨੇ ਬਾਬਾ ਜੀ, ਬਾਜ਼ੀਆਂ ਮਾਵਾਂ ਮੈਂ ਕੀ ਲਿਆਦੀਆਂ ਨੇ, ਇਹਦੀ ਕੋਈ ਖਾਲਾ ਲੈ ਜਾ, ਇਹਦਾ ਕੋਈ ਮਾਮਾ ਲੈ ਜੇ, ਮੇਰੇ ਕੋਲੋਂ ਨਹੀਂ। ਕਿਉਂ ਆਦੀ ਇਹਨੂੰ ਟੀਕਾ ਲੱਗਣਾ, ਇਸ ਆਏ ਕਰਨੀ ਹੈ ਮੈਂ ਮਰ ਵੈਸਾ, ਮੇਰੇ ਕੋਲੋਂ ਇਹਦੀ ਆਏ ਨਹੀਂ ਸੁਣਨ ਆਉਣੀ। ਮੈਂ ਵੇਖਿਆ ਫਿਰ ਬਾਜ਼ੀਆਂ ਮਾਵਾਂ ਆਪ ਨਹੀਂ ਜਾਂਦੀਆਂ, ਖਾਨਦਾਨ ਦੀਆਂ ਰਿਸ਼ਤੇਦਾਰ ਔਰਤਾਂ, ਅੱਛਾ ਮੈਂ ਲੈ ਜਾਂਦੀ ਹਾਂ, ਜਦ ਤਾਈ ਪੁੱਤਰ ਵਾਪਸ ਨਹੀਂ ਆਉਣਾ, ਮਾਂ ਕੋਲ ਬਾਹਰ ਨਹੀਂ ਆਉਂਦਾ, ਦਰਵਾਜ਼ੇ 'ਚ ਵੇਦੀ ਹਾਲੇ ਕੋ ਨਹੀਂ ਆਇਆ। ਉਸ ਮਾਂ ਦੀ ਮਮਤਾ ਦੀ ਕੈਫੀਅਤ ਵੇਖੀ, ਜਿਹਦੇ ਕੋਲ 15-20 ਮਿੰਟ ਅੱਧਾ ਘੰਟਾ ਪੁੱਤਰ ਜੁਦਾ ਹੁੰਦਾ, ਕਦੀ ਸੱਜੇ ਕਦੀ ਖੱਬੇ, ਕੋਈ ਕੰਮ ਦਾ ਉਹਨੂੰ ਪਤਾ ਨਹੀਂ ਲੱਗਦਾ, ਦਰਵਾਜ਼ੇ ਨਾਲ ਕੋਈ ਨਹੀਂ ਆਇਆ। ਤੇ ਜਦੋਂ ਪੁੱਤਰ ਵਾਪਸ ਆਉਂਦਾ, ਪੁੱਤਰ ਸੁੱਤੇ ਆਉਂਦਾ, ਪਹਿਲੀ ਗੱਲ ਪੁੱਛਦੀ, ਰੁੱਣਾ ਤੇ ਨਹੀਂ? ਪਾਦੀਆਂ ਨਹੀਂ, ਪਤਾ ਹੀ ਨਹੀਂ ਲੱਗਾ ਤੇ ਸੁੱਤਾ ਰਿਹਾ। ਹਾਂ ਨਾ ਲਾ ਕੇ ਦੀ ਪੁੱਤਰ ਕਿਦਾ, ਇਹ ਤੇ ਮੇਰਾ ਵੱਡਾ ਬਹਾਦਰ ਪੁੱਤਰ ਹੈ, ਵੇਖੀ ਮੇਰੇ ਹਾਲ ਮੇਰਾ ਸੁਣੀ ਭਾਈ, ਮਾਂ ਦੀ ਮਮਤਾ ਦਾ ਕਾਨੂੰਨ ਹੈ, ਜਦੋਂ ਅੱਧੇ ਘੰਟੇ ਬਾਅਦ ਪੁੱਤਰ ਆਵੇ, ਮਾਵਾਂ ਇੰਜ ਨਹੀਂ ਚਾਹੀਦੀਆਂ, ਇੰਜ ਚਾਹੀਦੀਆਂ ਨਾ। ਤੂੰ ਮੁਸਲਮਾਨ ਹੈ, ਮੈਂ ਸੈਯਦਾਂ ਕੁਰਾਨ ਲਿਆ, ਰੱਖ ਲੈ ਮੇਰੇ ਸਰ ਤੇ ਰਬਾਬ, ਇੰਜ ਚਾਹੇ ਅਸਗਰ ਦੀ ਗਰਦਨ ਇੰਜ ਆ ਗਈ ਹੈ। ਫਿਰ ਮਾਂ ਹੱਥਾਂ ਤੇ ਚਾਹ ਕਿਆ ਦੀਏ, ਮਾਫ ਕਰੀ ਤੇਰੇ ਖੇਡਣ ਦੀ ਰੋਤਾ, ਆਵਾਜ਼ ਆਂਦਾ ਮਾਫ ਕਰੀ।
میں صدقے ہوا پھر ماں جتنی گلا کیتیاں کھبا ہاتھ پتر دے سر تلے سجا ہاتھ پتر دے در تلے اینج منہ تے منہ رکھیا دیے میرا بچڑا میں معاف کری میں ماں ہاں میں جان دیا جدن ماوا پتران دے دودھ چھڑویں دیا میٹھیاں میٹھیاں شئیں کھویں دیا نے ٹھنڈے ٹھنڈے شربت پویں دیا نے تاکہ میرے پتر نو میری تھان یاد نہ آوے منہ تے منہ رکھیا دی میں کیو جئی ماں ہاں جنگلائی تیری تھان جو چھٹی باندیاں دریا باندی مر دے تو پانی منگیا ماں صدقے میں تین پانی نہیں پیوا سکی دادی اگے میری غربت دی شکایت نہ کری ادے حسین پیا قبر بنائیں دائی مک گئی میری مجلس بن گئی قبر شبیر ذوالفقار مٹی تیرا کیا دین رباب چم لے آئی تے من دے وے کیا دی کدی ماما می رجیاں نے اے لو بادشاہ آخری ویلے دین لگیا رباب اینوی ویکھے سید ویکھے رباب دے چہرے تے مودیاں زردیاں ٹھڈا سا بھر کے دے رباب تو کف بے گانی ہے تے ذرا پتر کرو جھل جھل کے نہیں ماوا وہ دیاں پتراں دے اتے زخماں کو وال وال کے اچا رو رو کے پیا دیے تسی بانی ہوا پر شریعت دے نہیں جو رات جو میں سمجھاواں نہیں پیو دفنے دے میں صدقے بن گئی کبار شبیر ہتھاں تے پتر لے لیا رباب ٹرن لگی فرمائے دے نہیں نہیں رباب تو حاجرہ نہیں تو بطول دینوں رل کے دفنا قبر دے ایک پاسے ماں بہ گئی ڈھوکا لے ایک پاسے پیو بہ گیا شبیر پتر چاہ کے انا للہ پڑھ کے قبر وچ رکھیا ماں کھلو کے ویکھن لگ پئی شبیر پیراں تے مٹی پائی شبیر پنڈلیاں تے مٹی پائی ہے ماں برداشت کی شکم تے مٹی آئی ہے ماں وے دی رہی ہے دو کالیا میں منبر دی قسم سینے تائی ماں برداشت کی تے جدر پھول ورگا چہرہ سامنے رہ گیا ہے اس لیے کنڈ کر کے دی ہے تو جان پتر جانی میں دیا جے راج کے چایا بھی نہ آواز آندے میرے دے لوریاں دی رتائی میں صدقے ہوا آخری میرا جملہ مک گئی میری مجلس سنی بھائی آ رہے ہو مجلس سید ہون دے ناطے میرا تیرے تے سوال ہے مارے 72 نے کربلا اچ قبر ہی کیوں بنی کیا علی اکبر پیارا نائی کیا حسن دا یتیم قاسم پیارا نائی اکو قبر کربلا جڑی شبیر آپ بنائی او شہزاد علی اصغر دی پھر تو کی شاہ جی وجہ کی ہے صاحبان مکات لکھے وجہ ہوئی ہے امام جان دیا لاشاں دی پمالی ہوئی گھوڑے بج رہے پتر بطول نہ جان رہی او جوان نے گھوڑیاں دے سم برداشت کر لے سنے گلشن رباب دی نازک کلیے مت سما تو بچ دی ہوئے کیا پھر حسین دی مرضی پوری ہو گئی جدن یارہ محرم دی صبح دا ویلا ہے بے غیرت آدھے مارے 72 نے سارے 71 نے او کن گیا ہے جس بغیر بولیاں بولے میری فوج مروایا او جڑا حسین دا بے زبان پتر ہے ایک بے غیرت آدھے جدن میں تیر مارے ویکھے خیمیاں دے پچھلے پاسے پیو تے ماں قبر پہ بڑھیں دے آن بھجدا خیمیاں دے پچھلے پاسے آئے جتے خیمے جلے ہو یار کوئی نہیں قبر دا نشان ریتلا علاقہ جلدی مٹ گیا ہی گھوڑے بج گئے ہیں ادھے ہن کی میں تلاش کریے ادھے کوئی گل نہیں میں دسنا بے غیرت آدھے آؤ میرے آنکھیں لگو ہنے لپ ہندے کی میں آدھے 40 گھوڑے سوار گیا آؤ ڈھوکا لیا 40 گھوڑا سوار گیا آیا بے غیرت آدھے چار چار گھر دینے دے ہتھا چلے لو آؤ میرے نارے تیچ مارنے شروع کرو میں نے سکر دی کا سمیہ دے 40 نیزہ رہے تیچ لتھائے دے سکینہ قرآن جا کے آگئی ہے نیزے بابا جی رہے تیچ نہیں رباب دے دلت پہ لاندے آن ایک بے غیرت دا نیزہ بھاری ہویا ہے حق بندہ ہی کالیا گھوڑے تلاندا ہتھا نارے تٹاندا علی اصغر نو بردا برامن کر لیندا جے مسلمان تے یقین کری گھوڑے تو نہیں لتھا کتے دے پتر ہور زور دیتا ہے گلشن رباب دی نازک کلی نو کے سنان دی آئیے او سل رباب رو کیا دیئے پیا تارا فج میں صدقے اللہ پیا تارا فج
سنا جدل گلشن ربا دی نازا کلی نو کے سنا دی آئیے سکینہ بھج دی اٹھی آئیے جتھے بن باز والی لاش گول کھلو گیا دی چاچا باہرا میرا دو جی باری پیا مرینا سنگ دلی دی انتہا ہو گئی بہت کم دفعہ میں اپنی ذاکری چروہ پڑھی ہے جڑی آج پڑھن لگا آج سات محرم ہے آج نہ پڑھا تے میں کدن پڑھا معاف کرنا جے کسے دا دل دکھے کتے دے پتر نو کے سنا تو شلا دل لہا لے بے غیرت دے من اسگر نہیں من سر چاہی دے برداشت کرنا بھائی برداشت کرنا بھائی مصائب ہوں بھائی سکتے برداشت کرنا آدھے من اسگر نہیں من سر چاہی دے میں تے سر لے کے جانے ساری فوج کن کر گئی کون بچے دا سر لائے اے حرملا پہ غیرت دے انعام میرا میں حصے دار کسے نہیں بڑھن لینا میں نو دیو میں لہانا میں نو قرآن دی قسم ہے کتے دے بچے کھپے ہاتھ اچ علی اصغر نو پکڑ لیا ہے اس پاسے ٹر پیا ہے جتھے ماما بیٹھیاں نا ماں دے سامنے حرامی پہلا خنجر ماریا ہے رباب اکھاں گے ہاتھ رکھ لیا ہے رنی میں بسم اللہ کرا میں بسم اللہ کرا حوصلے نال بھائی میں ایک بہن ماں دا سناوا تشریف رکھو ہم جناب کے سامنے قاری الگ سید ذاکر علی مران جعفری صاحب وہ خطاب کر سن تمام دوستوں کی التماس ہے مہربانی فرما کے تشریف رکھو